अऊज़ु बिल्लाहि मिनश शैतानिर रजीम बिस्मिल्लाहिर रहमानिर रहीम। हजारों लाखों करोड़ों दुरूद नबी आकरम हज़रत मोहम्मद मुस्तफा सल्लल्लाहु अलैहि व आलिहि वसल्लम पर और आपकी आल पर। जी दोस्तों, शेखुरा विजन से मलक अदीम एक मरतबा फिर कबूतरों की पहचान लाइव सेगमेंट के साथ ननकाना साहब से बने कबूतर परवरी जनाब उस्ताद डॉक्टर गनी साहब, उनके साहबजादे जनाब राणा जाफर गनी साहब, उनकी छत से 207वीं फिरत है। माशाल्लाह बहुत ही अच्छी, आज का भी 1-to-1 मुकाबला जारी है, तो 206 और 7वां कबूतर निकले हुए हैं। बस अभी थोड़ी देर में मोबाइल की आंख में वाजा होते हैं तो मैं इंशाल्लाह आपको दिखा देता हूँ। बहुत मज़ा आ रहा है दोस्तों, ये तकरीबन अगर मैं बता दूँ तो तकरीबन 1.5 टावर की बुलंदी में माशाल्लाह ये दोनों कबूतर हैं। अल्लाह का अगर दोनों बैठ जाते हैं मैं आपको शौक भी करवाता हूँ। आज 203 घरों के साथ इनके मुकाबले जारी थे और माशाल्लाह अगर ये बैठ जाते हैं तो सबको माशाल्लाह, एक तो सुबह ही जीत गए थे, अभी एक घर के साथ मुकाबला है उनको भी इंशाल्लाह ये जीत गए हैं। तो आइए दोस्तों, शहरी भाई जरा कबूतर की तरफ इशारा करें और एक साइड को शाहजी दाना सोट लेने छेड़ो ना, छोटी ना फेरी, छोटी ना फेरी। ये दोस्तों माशाल्लाह कबूतर आ गए दोनों, मेरा ख्याल मोबाइल की आंख में आ जाएंगे कबूतर। माशाल्लाह आ गए सारे बेहरे दोस्तों, आज टेम्परेचर भी 48 है शेखो ननकाना साहब का। दोस्तों इनमें से वो कबूतर है जो कल 6:13 पे बैठा था, 6:17 पे, एक 6:17 पे बैठा था और एक 3:12 पे बैठा। माशाल्लाह टेम्परेचर भी 46-47 ये माशाल्लाह बैठ गए जी, हाँ बैठ गए, 36 के बैग। Thank you.
तीन बारह तीन बारह बज के मिनट पे बैठा था कबूतर वो छह सतारा तो मैंने कहा भी था कि ये कबूतर कल फिर इतने बजे बैठेगा माशाल्लाह आज फिर बल्कि 20 मिनट ऊपर बैठा है आज 248 टेम्परेचर है माशाल्लाह दोस्तों बहुत ही अच्छा कबूतर है बहुत ही अच्छी उडार देख रहे हैं ठीक है शानदार परफॉर्मेंस के साथ माशाल्लाह बहुत ही अच्छी डार देख रहे हैं आई टेम्परेचर भी बहुत था दोस्तों ही अच्छी परफॉर्मेंस दी है बहुत ही अच्छी बहुत ही अच्छी परफॉर्मेंस है दोस्तों
हो गया माशाल्लाह। कमेंट्स बड़े आ गए हैं। जी दोस्तों माशाल्लाह जी, अभी मैं अभी टेम्परेचर चेक कर रहा हूँ, तो मैं आपको बताता चलूँ कि अभी कितना टेम्परेचर जो इस वक्त है। एक बजे जब मैं तकरीबन इमरान भट्टू साहब के पास था तब 45 टेम्परेचर था फिरोज बटवा में, तो वहाँ से जब निकला हूँ 12 बजे का टाइम था, तो अभी अगर मैं आपको बताता चलूँ अभी 43 टेम्परेचर है। अभी लाइक जो फील है 43-44 है, जो मुझे अभी यहाँ पे शो भी करवा रहा है। तो दोस्तों माशाल्लाह ये होता है गर्मी का, माशाल्लाह बहुत अच्छी परफॉर्मेंस दिखाई है आज उस्ताद अहमद चौहान साहब ने भी, माशाल्लाह बड़े अच्छे परिंदे उड़ाए हैं, लेकिन ये बाजी थी 7 दिन की। माशाल्लाह बहुत अच्छी परफॉर्मेंस दिखाई है जनाब जाफर गनी साहब और उस्ताद हैदराबाद साहब, उस्ताद डॉक्टर गनी साहब के साहबजादे हैं जी। माशाल्लाह जी जाफर भाई आओ जरा 2-4 मिनट आओ जी। माशाल्लाह जी बहुत बहुत मुबारक हो गया जनाब, बहुत मुबारक है। अज माशाल्लाह सारे घर में जित गए, इतने सारे दोस्त देखते पे ने जनाब, जेडे कोई बाहर ने या इधर ने, साडी तरफों सारे नु बहुत बहुत मुबारक जी। ये सारे दोस्तों ने जीता साडी कल्ले दी नहीं जी, उन्होंने दी दुआवां साडे नाल सा, साडे पूरे ग्रुप दी जीता जी माशाल्लाह जी। वो जे बाहर इंग्लैंड बैठा, कोई दुबई बैठा, कोई यूके बैठा, सारे दोस्त जनाब दुआवां दे रहे सन। अज सारा दिन उन्होंने ध्यान इधर ही रहा, चोरी मुस्तफा बार बार फोन करके पूछ रहे सन की बनया जी, उन्होंने फोन बंद ही होया तो उधरों कबूतर नजर आ गए माशाल्लाह। अच्छा म अज 48 तक टेम्परेचर गया, 47-48 टेम्परेचर गया, 51 का फील दे रहा है माशाल्लाह। तो बड़ा अच्छा रिजल्ट आया, गर्मी की वजह तो बजाय कबूतर डाउन होते ये उत्ते गए ने, एक ही वजह कबूतर अच्छे नहीं है कि पूरा यकीन सी 100% सानू यकीन सी उन्हें थल्ले कबूतर जो बैठते हैं ना जी वो अपना दस दें उपर ने आना या नहीं आना, थल्ले कबूतर बहुत फ्रैश बैठे सानू पता कि कबूतर आना ही आने सही। हाँ जी हजे असी अपने कबूतर जो थोड़े जे स्लो करके छड़े क्योंकि साड़ी लीड सी, असी आराम ना छोड़ो पूरे होने चाहिए, पूरे होने की जित है। कबूतर बैठा उस दिन बैठा सी 6:00 ये दोस्तों माशाल्लाह कबूतर की फिटर सीढ़ी ले आ रहा माने सीढ़ी तो ना ओदे कबूतर आ जाना थल्ले आप ही उतर जाना इन्हें इन्हें दिखाने हैं इन्हें बेच वाल ले आ सोटी हो ये पिछली ए उस्ताद जी ये पिछली फिरते विच बैठा सी 6:17 दे बैठा सी 6:17 ਦੇ ਉਸ ਤੋਂ ਪਿਛਲੀ ਫਿਰ ਤੇ ਵੀ 3 ਵਜੇ ਤੋਂ ਪਾਰ ਹੀ ਬੈਠਾ 3:30 ਵਜੇ ਤੱਕ ਸਲਸਲ ਠੀਕ ਪ੍ਰਵਾਦਾ ਦੇ ਰਿਹਾ ਜੀ ਲਾਸ ਲੈ ਜਾ ਕੇ ਮਾਸ਼ਾਅੱਲਾ ਪ੍ਰਵਾਦਾ ਦੇ ਲਾਸ ਬੈਠਾ ਇਹ ਜੀ ਇਨਕਾ ਗੋਲਡਨ ਔਰ ਲਾਖਾ ਮੇਲ ਹੈ ਜਿਸ ਕੋ ਇਹਨਾਂ ਨੇ ਕੱਲ ਬਤਾਇਆ ਵੀ ਥਾ ਗੋਲਡਨ ਔਰ ਲਾਖੇ ਕ੍ਰਾਸ ਮੇ ਸੇ ਇਹ 200 ਮਾਸ਼ਾਅੱਲਾ ਬਣਾ ਹੈ ਇਹ ਚੈੱਕ ਕਰ ਬੈਠਾ ਰਿਹਾ ਇੱਥੇ ਅੰਦਰ ਲੱਗ ਰਿਹਾ ਨਹੀਂ ਅੰਦਰ ਅੰਦਰ ਜਾਏਗਾ ਪੂਰਾ ਆ ਗਿਆ ਬਾਹਰ ਫੜ ਲਈ ਨਹੀਂ ਨਹੀਂ चलो जरा हाथ पैर फेर लो फिर लो ना छत अच्छा जाफर भैया इस कबूतर की अज भी मैं फिटनेस बहुत अच्छी दिसदी पई है ऐ देखो ना माशाल्लाह ये 200 एक मिनट दीजिए ये 200 कबूतर बैठा है। दोस्तों से गुजारिश है कि इस कबूतर का स्क्रीनशॉट ज़रूर लें, माशाल्लाह इसके पीछे दो चीज़ें हैं, एक तो ये कबूतर बहुत अच्छा है और नंबर दो अगर देखें तो इनके पीछे जो कीमियाँ गिरी है जिसे उस्तादी कहते हैं वो बहुत कमाल की है माशाल्लाह। 200 कबूतर की फिटनेस चेक करें माशाल्लाह, परसों भी 2:03:12 पे बैठा था जब 44 टेम्परेचर था, आज तकरीबन 47-48 टेम्परेचर है मेरे मोबाइल के मुताबिक, और आज भी माशाल्लाह 3:34 पे बैठा, 37 पे बैठा माशाल्लाह माशाल्लाह। दोस्तों ये परिंदा जिसका स्क्रीन शॉट लेने वाला है, चेक करें माशाल्लाह इसकी फिटनेस। इसके पीछे 200 आपको सिर्फ कीमियाँ गिरी उस्तादी दिखाई देगी माशाल्लाह जी। बहुत शुक्रिया जी जो मुबारकबाद दे रहे हैं, ज़रा दोस्त मुबारकबाद लिखते जाएं, मैं तमाम जाफर भाई को मैं जनाब मुबारकबाद तमाम दोस्तों की मैसेज सुना देता हूं। ये 200 ये वो गोल्डन लाखा जो मेल था इनका, 6:17 पे पिछली फिरत में बैठा, 44 टेम्परेचर था, और आज माशाल्लाह ये बैठा है 3:37 पे माशाल्लाह ये बैठा है।
बहुत ही दोस्तों कमाल किया माशाल्लाह, आज इन्होंने परफॉर्मेंस दिखाई है। इतनी गर्मी थी कि यकीन माने फिर भी कबूतरों ने अपना आप दिखाया माशाल्लाह। इतनी गर्मी होने के बावजूद माशाल्लाह आज कबूतरों का रिजल्ट बहुत ही कमाल का आया। ये दोस्तों दो परिंदे जो अभी बैठे इकट्ठे बैठे हैं इत्थे इत्थे ऐसे परिवार में। जितने दोस्त मुबारकबाद दे रहे हैं जी सब लिखते जाएं नीचे, कमेंट करते जाएं। मैं इंशाल्लाह नाम बोल बोल के जी जाफर भाई उस्ताद हैदराबाद को मैं मुबारकबाद देता जाऊंगा जी। माशाल्लाह दोस्तों कमाल की परफॉर्मेंस दिखाई है इन्होंने। अच्छा हैदर भाई इधर दसना कि यह जरा परिंदा से किड़े किड़े थोड़े इलाके के नाल किड़ा ब्लड लाइन लगाई सी? जो उस्ताद डॉक्टर गनीत साहब के मशहूर मरूफ माशाल्लाह लाखे कबूतर हैं उनके ये क्रास कबूतर हैं माशाल्लाह। दोस्तों शौक कीजिए और बताइए कैसा रिजल्ट रहा। 7 दिन की मजमुआ था इनका बाजी का, आज माशाल्लाह जी सारे घरों से बाजियां 1-to-1 मुकाबले जी चुके हैं माशाल्लाह। 7 दिन की आज टेम्परेचर भी 248-47 था माशाल्लाह जी। बाबर मुनीर साहब जजाकल्ला जी, रिजवान ततला साहब बहुत शुक्रिया जी, अरसलान मलिक साहब जी बहुत शुक्रिया जी, खैर मुबारक, और शाहजेब हसन साहब जी बहुत शुक्रिया 200 भाइयों का जी। ये दोस्तों देखिए माशाल्लाह ये होती है दोस्तों, मैं अक्सर कहता होता हूँ मलक गफ्फार साहब मेरे दोस्त भाई हैं उकाड़ा से जी, क्या हाल चाल हैं जी मलक साहब, तबीयत से ठीक है जी? ये दोस्तों माशाल्लाह अभी फिटनेस चेक करें माशाल्लाह मकम्मल फिट हैं, और उम्मीद करता हूँ कि जनाब ये परसों फिर इसी तरह टाइम करेंगे, लेकिन आज जो बाजियाँ वो वाइंड अप हो चुकी हैं। तो पाशा डोगर साहब मेरे साथ इंग्लैंड से इस वक्त मेरे साथ हैं जी। अस्सलाम वालेकुम पाशा जी, क्या हाल है जी, तबीयत से ठीक है जी? रेहान मुनीर साहब जी अभी मैं देता हूं जी आपकी मुबारकबाद जी। ये देखिए जी ठीक है, इन्होंने सांभो कबूतरा माशाल्लाह माशाल्लाह कमाल हो गया। चलो तुम सांभो कबूतरा फिर बाद चुना था, तुम 2 मिनट तक सामभ लो ना पानी शानी वाह। भाई बस इधर आओ सामने आ जाओ जी। जाफर भाई आज तो लम्मा ही साहब हो रहा है अल्लाह की जात का सब सबसे बहुत शुक्र है जी, शुक्र अल्हम्दुलिल्लाह जिन्ना भी करिए घट है, अभी तो नजीज बंदे हैं सारे, अल्लाह की जात की खास करम नवाजी हुई है, असी कुछ नहीं मुन्ना गुजर साहब ने जी उन्हें कहा जी उस्ताद गनी साहब और जाफर साहब ने साबित कर दिया कि उस्तादी क्या है और असल होम ब्रीड क्या होती है, की कहना चाहो? ਸ਼ੁਕਰ ਅਲਹਮਦੁਲਿਲਾ ਅਸੀਂ ਤਾਂ ਫਿਰ ਵੀ ਅੱਲਾ ਦੀ ਜ਼ਾਤ ਦਾ ਸ਼ੁਕਰ ਅਦਾ ਕਰ ਰਹੇ ਹਾਂ, ਇਹ ਦੂਸਰਾ ਵੀ ਨਜ਼ਰ ਹੈ ਅੱਲਾ ਦੀ ਜ਼ਾਤ ਦੀ ਖਾਸ ਕਰਮ ਆ ਗਈ ਹੈ। ਮਾਸ਼ਾਅੱਲਾ ਸ਼ੌਕ ਅੱਛਾ ਹੋ ਗਿਆ ਜਿਹਦਾ ਫਿਰ ਉਹਨਾਂ ਨੇ ਆਪਣਾ ਸਾਬਤ ਕੀਤਾ ਹੀ ਹੈ ਤੇ ਕਿਵੇਂ ਅੰਗਰੀ ਅਲਹਮਦੁਲਿਲਾ ਪਹਿਲਾਂ ਹੀ ਪਾਕਿਸਤਾਨ ਸਾਰੇ 'ਚ ਜਿਸ ਜਗ੍ਹਾ 'ਤੇ ਸਾਡੇ ਸ਼ਾਗਿਰਦੀ ਲਾਈਨ ਹੈ ਮੇਰੇ ਵਾਲਦ ਸਾਹਿਬ ਦੀ ਜਾਂ ਜੋ ਵੀ ਹੈ, ਫਸਟ ਆਫ ਆਲ ਲੋਕਾਂ ਦੀ ਨਜ਼ਰ ਹੁੰਦੀ ਸੀ ਘਰ ਵਾਲੇ ਛੱਤ 'ਤੇ, ਉਹ ਅਲਹਮਦੁਲਿਲਾ ਇਸ ਸਾਲ ਦੁਬਾਰਾ ਅਸੀਂ ਪ੍ਰੂਵ ਕੀਤਾ ਕਿ ਸ਼ੌਕ ਅੱਛਾ ਇਨਸ਼ਾਅੱਲਾ ਆਉਣ ਵਾਲੇ ਵਕਤ 'ਚ ਵੀ ਹੋਏਗਾ ਅਤੇ ਇਸ ਸਾਲ ਵੀ ਹੋ ਚੁੱਕਾ माशाल्लाह जी। अच्छा राशिद भाई 112 तो ने ते उन्होंने जना मुबारकबाद कही है, मुबारक राशिद भाई बहुत शुक्रिया जी, ਤੁਹਾਨੂੰ ਵੀ ਮੁਬਾਰਕ ਹੋਵੇ ਮੇਰੇ ਭਰਾ ਨੂੰ। ਇਹ ਰਿਹਾਨ ਮੁਨੀਰ ਸਾਹਿਬ ਹੈ ਜੀ, ਉਹਨਾਂ ਨੇ ਕਿਹਾ ਜੀ ਉਸਤਾਦ ਡਾਕਟਰ ਗਨੀ ਸਾਹਿਬ ਜ਼ਿੰਦਾਬਾਦ ਜੀ। ਮਾਸ਼ਾਅੱਲਾ ਜ਼ਿੰਦਾਬਾਦ ਜੀ, ਬਿਲਕੁਲ ਜਾਣਾ ਇਨਸ਼ਾਅੱਲਾ ਨੀਚੇ ਜਾਣੇ ਸਾਰੇ ਮਿਲ ਕੇ ਦੋਸਤ ਗਏ ਨੇ ਮਿਠਾਈ ਲੈਣ ਵਾਸਤੇ ਹਾਰ ਲੈਣ ਵਾਸਤੇ ਤੇ ਫਿਰ ਸਾਰੇ ਮਿਲ ਕੇ ਜਾਣੇ ਥੱਲੇ ਸਹੀ, ਕਿਉਂਕਿ ਇਹ ਸਾਰੀਆਂ ਉਹਨਾਂ ਦੀ ਦੁਆਵਾਂ ਦਾ ਨਤੀਜਾ ਜੀ, ਅਸੀਂ ਤੇ ਕੁਝ ਨਹੀਂ ਸਾਦਾ ਬਣ ਗਿਆ ਨਾ। ਅੱਛਾ ਉਹਨਾਂ ਦੀ ਮਿਹਨਤ ਹੈ ਉਹਨਾਂ ਦੀ ਮਿਹਨਤ ਨਾਲ ਹੀ ਜੋ ਕੁਝ ਹੋਇਆ ਜਾਂ ਜੋ ਹਾਸਲ ਹੋ ਰਿਹਾ ਅੱਜ ਉਹਦਾ ਫਲ ਖਾ ਰਹੇ ਆ। अच्छा रेहान मुनीर साहब ने कहा जी मेरे लो जी मुबारकबाद दो जाफर भाई नू, ते साहिल भट्ट साहब ने जी
रावलपिंडी तो उन्होंने कहा जाफर भाई ग्रेट भाई ने साडे जी माशाल्लाह पिंडी तो ने डॉक्टर ने फिजिशियन ने माशाल्लाह और बॉडी बिल्डर ने पाकिस्तान दे पंजाब लेवल दा इना टाइटल जीत्या है साहिल भाई ने अल्हम्दुलिल्लाह बड़ा प्यार करदे ने असी उन्होंने बहुत प्यार करते सही अरसलान डोगर साहब ने जी अरसलान भाई बहुत शुक्रिया उन्होंने के मुबारक माशाल्लाह जी हां जी हरीफ ने साथ अहमद चौहान ग्रुप दे ने लेकिन माशाल्लाह बड़ा प्यार करदे ने ननकाना शहर दी इज्जत है अपना भाई ने अरसलान भाई ਤੁਹਾਡੀ ਵੀ ਇੱਜ਼ਤ ਹੈ ਸਾਡੀ ਵੀ ਇੱਜ਼ਤ ਹੈ ਕੋਈ ਗਰੁੱਪ ਬੰਦੀ ਵਾਲੀ ਗੱਲ ਨਹੀਂ ਰਹੀ ਨਨਕਾਣੇ ਦਾ ਸ਼ੌਕ ਅੱਛਾ ਹੋਇਆ ਕਿ ਨਨਕਾਣਾ ਨੇ ਪ੍ਰੂਫ ਕੀਤਾ ਕਿ ਅੱਛਾ ਟਾਈਮ ਅੱਛਾ ਕਬੂਤਰ ਕਿਸ ਤਰ੍ਹਾਂ ਦੇ ਮਿਲ ਕਬੂਤਰਾਂ ਨੇ ਜੁੜ ਕੇ ਦਿਖਾਇਆ ਮੁਹੰਮਦ ਇਰਫਾਨ ਬਾਜਵਾ ਸਾਹਿਬ ਨੇ ਜੀ ਉਹਨਾਂ ਕਿਹਾ ਜੀ ਜਾਫਰ ਭਾਈ ਨੂੰ ਜੀ ਮੁਬਾਰਕਬਾਦ ਮੁਬਾਰਕ ਜੀ ਬਾਜਵਾ ਸਾਹਿਬ ਜੀ ਇਹ ਮਾਸ਼ਾਅੱਲਾ ਸਾਂਗਲਾ ਤੋਂ ਨੇ ਪਾਕਿਸਤਾਨ ਆਰਮੀ 'ਚ ਜੋਬ ਕਰ ਰਹੇ ਨੇ ਔਰ ਮੇਰੇ ਵਾਲਦ ਸਾਹਿਬ ਦੇ ਸ਼ਗੀਰਦ ਨੇ ਸ਼ੁਕਰ ਅਲਹਮਦੁਲਿਲਾ ਇਹ ਵੀ ਬਹੁਤ ਸਾਰੇ ਟਾਈਮ ਤੋਂ ਬਾਰ ਬਾਰ ਰਾਬਤੇ ਜੀ ਨੇ ਸੁਬੋਧ ਅੱਛਾ ਜੀ 3 ਵਜੇ ਪੁੱਛਿਆ ਨੇ ਮੈਂ ਕਿਹਾ ਕਬੂਤਰ ਫਿਲਹਾਲ ਨਜ਼ਰ ਨਹੀਂ ਆ ਰਹੇ ਕਹਿੰਦੇ ਮੈਂ ਨਮਾਜ਼ ਪੜ੍ਹਨ ਜਾ ਰਿਹਾ 2:30 ਵਜੇ ਦੀ ਗੱਲ ਹੈ ਬਾਹਰ ਜਾ ਕੇ ਕਰਨ ਨਾਲ ਇਨਸ਼ਾਅੱਲਾ ਤਾਲਾ ਕਬੂਤਰ ਥੋੜ੍ਹੀ ਦੇਰ ਤੀਕਰ ਨਜ਼ਰ ਆ ਜਾਣਾ ਔਰ ਫਸਟ ਆਫ ਆਲ ਪਹਿਲਾ ਮੈਸੇਜ ਮੈਂ ਇਹਨਾਂ ਨੂੰ ਕੀਤਾ ਕਿ ਤੁਹਾਡੀ ਦੁਆ ਮਾਸ਼ਾਅੱਲਾ ਕਬੂਲ ਹੋ ਗਈ ਹੈ ਪ੍ਰੇਮੇ ਨਿਕਲ ਅੱਛਾ ਜੀ ਖਾਲਿਦ ਭੱਟ ਸਾਹਿਬ ਨੇ ਜੀ ਗੁਜਰਾਂਵਾਲੇ ਤੋਂ ਮੁਬਾਰਕਬਾਦ ਦੇ ਰਹੇ ਨੇ ਜੀ ਨਾਲ ਮੁਬਾਰਕ ਭੱਟ ਸਾਹਿਬ ਬਹੁਤ ਸ਼ੁਕਰੀਆ ਜੀ ਤੇ ਸਰਦਾਰ ਅਲੀ ਫਜ਼ਾਨ ਡੋਗਰ ਸਾਹਿਬ ਨੇ ਸਰਦਾਰ ਇਮਰਾਨ ਡੋਗਰ ਸਾਹਿਬ ਮਾਸ਼ਾਅੱਲਾ ਜੀ ਬੜਾ ਪਹਿਚਾਨ ਲੱਖਾਂ ਦੀ ਲੱਖਾਂ ਦੀ ਤਸਵੀਰਾਂ ਮਾਸ਼ਾਅੱਲਾ ਦੇਖੀ ਦੀਆਂ ਇਹਨਾਂ ਦੀਆਂ ਹਾਂਜੀ ਬੜੇ ਅੱਛੇ ਕਬੂਤਰ ਨੇ ਸਰਦਾਰ ਭਾਈ ਕੋ ਖੈਰ ਮੁਬਾਰਕ ਸਰਦਾਰ ਭਾਈ ਬਹੁਤ ਸ਼ੁਕਰੀਆ ਔਰ ਫਖਰ ਜ਼ਮਾਨ ਸਾਹਿਬ ਨੇ ਉਹ ਵੀ ਤੁਹਾਨੂੰ ਮੁਬਾਰਕਬਾਦ ਦੇ ਰਹੇ ਨੇ ਮੁਬਾਰਕ ਜੀ ਜ਼ਮਾਨ ਸਾਹਿਬ ਖਾਨਗਾ ਡੋਗਰਾ ਤੋਂ ਪਤਾ ਮੈਂ ਵੀ ਨਹੀਂ ਨਹੀਂ ਉਹ ਫਖਰ ਜ਼ਮਾਨ ਹੈ ਉਹ ਜਾਫਰ ਜ਼ਮਾਨ ਹੈ ਜੀ ਜੀ जाफर भाई आप होए अच्छे आप तो है ही अच्छे अच्छे तमाम पार्टी जनाब जाहद अली गुजर साहब ने जी तमाम पार्टी को जी और उस्ताद मोहतरम को जिंदाबाद और मुबारकबाद जी और माशाल्लाह मैसेज और अदील अंसारी साहब जी मुबारकबाद दे रहे हैं जी बाबर मुनीर साहब ने जी और ਸੋਤਾ ਸਾਹਿਬ ਇੰਡੀਆ ਤੋਂ ਤੁਹਾਨੂੰ ਮੁਬਾਰਕਬਾਦ ਦੇ ਰਹੇ ਨੇ ਜੀ ਖੈਰ ਮੁਬਾਰਕ ਜੀ ਔਰ ਅਰਸਲਾਨ ਮਲਕ ਸਾਹਿਬ ਨੇ ਜੀ ਉਹ ਵੀ ਮੁਬਾਰਕਬਾਦ ਦੇ ਰਹੇ ਨੇ ਜੀ ਔਰ ਰਾਣਾ ਆਫਤਾਬ ਸਾਹਿਬ ਨੇ ਜੀ ਮੇਰੀ ਤਰਫ ਸੇ ਜੀ ਮੁਬਾਰਕਬਾਦ ਅਤੇ ਮਾਸ਼ਾਅੱਲਾ ਜੀ ਬਹੁਤ ਸਾਰੇ ਦੋਸਤ ਨੇ ਮੇਰਾ ਖਿਆਲ ਮੈਸੇਜ ਜੀ ਕਾਫੀ ਜ਼ਿਆਦਾ ਨੇ ਅਤੇ ਜਿਨ੍ਹਾਂ ਨੇ ਮੁਬਾਰਕਬਾਦ ਮਾਸ਼ਾਅੱਲਾ ਦਿੱਤੀਆਂ ਨੇ ਪਾਸ਼ਾ ਡੋਗਰ ਸਾਹਿਬ ਇੰਗਲੈਂਡ ਤੋਂ ਨੇ ਬਹੁਤ ਅੱਛੇ ਭਾਈ ਨੇ ਉਹਨਾਂ ਤੁਹਾਨੂੰ ਮੁਬਾਰਕਬਾਦ ਦਿੱਤੀ ਹੈ ਜੀ ਔਰ ਚੌਧਰੀ ਕਾਸ਼ਿਫ ਸੰਧੂ ਸਾਹਿਬ ਨੇ ਜੀ ਉਹਨਾਂ ਨੇ ਕਿਹਾ ਜੀ ਮਾਸ਼ਾਅੱਲਾ ਜੀ ਕਿਆ ਬਾਤ ਹੈ ਮੁਬਾਰਕ ਹੋ ਔਰ ਸਾਰੀ ਜਿਹੜੀ ਕਾਮਯਾਬੀ ਹੈ ਜੀ ਮਲਕ ਸਾਹਿਬ ਉਹ ਸਾਡੀ ਟੀਮ ਵਰਕ ਦਾ ਨਤੀਜਾ ਸਾਡੇ ਜਿਹੜੇ ਹੈ ਜਵਾਨ ਨੇ ਅਬਦੁੱਲਾ ਹੋ ਗਿਆ ਹਾਂਜੀ ਤੁਹਾਡੇ ਕੋਲ ਬੈਠੇ ਨੇ ਭਾਈ ਜ਼ਹੀਰ ਹੋ ਗਿਆ ਮੇਰੇ ਪੁੱਪੋ ਦੇ ਬੇਟੇ ਨੇ ਫਰਿਆਦ ਭਾਈ ਸ਼ਾਹ ਸਾਹਿਬ ਹੋ ਗਏ ਭਾਈ ਵੱਡੇ ਹੋ ਗਏ ਭਾਈ ਹੈਦਰ ਹੋ ਗਏ ਇਹ ਸਾਡੀ ਸਾਰੀ ਟੀਮ ਵਰਕ ਦਾ ਨਤੀਜਾ ਹੈ ਇਕੱਲਿਆਂ ਦੀ ਜਾਂ ਕਿਸੇ ਦੀ ਕੋਈ ਮਿਹਨਤ ਨਹੀਂ ਹੈ ਅਸਲ ਜਿਹੜੀ ਟੀਮ ਹੁੰਦੀ ਪਿੱਛੇ ਜਿਆਲੇ ਨੇ ਮਿਹਨਤ ਉਹ ਕਰਦੇ ਨੇ ਜ਼ਿਆਦਾ ਅਤੇ ਅਸੀਂ ਸਾਰਾ ਕ੍ਰੈਡਿਟ ਮਾਸ਼ਾਅੱਲਾ ਇਹਨਾਂ ਜਵਾਨਾਂ ਨੂੰ ਦੇਵਾਂਗੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਔਰ ਸਾਰੀ ਇਹਨਾਂ ਦੀ ਮਿਹਨਤ ਦਾ ਨਤੀਜਾ ਅੱਜ ਅੱਲਾ ਦੀ ਜ਼ਾਤ ਨੇ ਬੜਾ ਇੱਜ਼ਤ ਨਾਲ ਨਵਾ ਗਿਆ ਸ਼ੁਕਰ ਅਲਹਮਦੁਲਿਲਾ ਅੱਛਾ ਇੱਕ ਨਾ ਦੋਸਤ ਨੇ ਮੈਸੇਜ ਕੀਤਾ ਹੈ ਕਿੱਥੇ ਗਿਆ ਇੰਗਲਿਸ਼ ਮੈਸੇਜ ਉਹ ਲੈ ਆ ਜੇ ਕੋਈ ਹੋਰ ਲੈਣਾ ਜਿੰਨੀਆਂ ਮਰਜ਼ੀ ਆ ਭਾਈ ਕੋਕ ਦੀ ਬੋਤਲ ਕੋਕ ਦੀ ਪਈ ਹੈ ਜੀ ਜ਼ੈਦ ਬੁੱਟਰ ਸਾਹਿਬ ਮਾਸ਼ਾਅੱਲਾ ਜੀ ਜੀ ਫਰੂਕਾਬਾਦ ਤੋਂ ਅੱਜ ਸਪੈਸ਼ਲ ਆਏ ਹੋ ਤੁਸੀਂ ਕਿਹਸਾ ਲੱਗਾ ਅੱਜ ਦਾ ਸ਼ੌਕ ਜੀ ਸਪੈਸ਼ਲ ਵਾਲੀ ਕੋਈ ਗੱਲ ਨਹੀਂ ਜੀ ਆਪਣੀ ਛੱਤ 'ਤੇ ਸਾਡੀ ਬਸ ਡਿਊਟੀ ਦੀ ਵਜ੍ਹਾ ਤੋਂ ਮਸਰੂਫੀਆ ਦੀ ਵਜ੍ਹਾ ਤੋਂ ਇਸ ਦਫ਼ਾ ਜਿਹੜਾ ਜ਼ਿਆਦਾ ਪ੍ਰੋਪਰ ਟਾਈਮ ਨਹੀਂ ਦੇ ਸਕੇ ਅੱਜ ਟਾਈਮ ਮਿਲਿਆ ਅੱਜ ਆਏ ਹਾਂ ਸ਼ੌਕ ਵੇਖਣ ਵਾਸਤੇ ਬੜਾ ਅੱਛਾ ਮਜ਼ਾ ਆਇਆ ਜੀ ਬੜੀ ਦੇਰ ਬਾਅਦ ਜਿਹੜਾ ਉਹ ਇੱਥੇ ਦੁਬਾਰਾ ਸਾਨੂੰ ਕਾਮਯਾਬੀ ਇਸ ਲੈਵਲ ਦੀ ਹਾਸਿਲ ਹੋਈ ਹੈ ਬਹੁਤ ਅੱਛੇ ਕਬੂਤਰ ਉੱਡੇ ਨੇ ਅਤੇ ਬੜੀ ਖੁਸ਼ੀ ਵਾਲੀ ਗੱਲ ਹੈ ਵੇਖੋ ਜੀ ਉਸਤਾਦਾਂ ਦੀ ਇੱਜ਼ਤ ਅੱਛੇ ਉੜਨਗੇ ਅੱਛੀ ਗੇਮ ਹੋਏਗੀ ਅਤੇ ਸਾਡੀ ਸ਼ਗਿਰਦਾਂ ਦੀ ਇੱਜ਼ਤ ਇਸ ਵਜ੍ਹਾ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਅੱਲਾਹ ਤਾਲਾ ਸਾਡੇ ਉਸਤਾਦਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕਾਮਯਾਬੀਆਂ ਦੇ
गर्मी भी है लेकिन इस तो ज्यादा खुश्की के दिनों इस तो ज्यादा टेम्परेचर नमी भी 25-27% तक गई है अभी इस तो लोअर टेम्परेचर कबूतर उत्ते गए रहे हैं आए ने अज तक सानू तड़कू नहीं होया किसी किसी की कोई टेंशन नहीं हुई है कबूतर उत्ते हो सानू परेशानी हो तो माशाल्लाह उस्तादा का घर इधर सानू उस तो वड्डा साडा जिगरा वध जांदा जदों इत्थों कबूतर उत्ते हो इस किस्म की 1% भी सानू कोई डाउट नहीं आ गया कबूतर किसी पास कोई हिल सकते हैं सही। अच्छा एक मिनट भाई जरा थोड़े दोबारा ने अच्छा जाफर भाई आसम सही साहब कसूर तो जी उन्होंने मुबारकबाद दी है उन्होंने कहा जी अज बहुत खूबसूरत भी लग रहे हो की कहना चाहोगे आसम भाई दी मोहब्बत है जी इस पेंसिल पे और फायदे विच नहीं नहीं ठीक है मैं रख दूंगा पेंसिल तो लग गई हल्लो ले आ मैं देते वो फड़ो कमरे दे राणा नवाज साहब ने कहा जी इट्स अ रियल फन ऑफ हाई टेंपरेचर उस्ताद डॉक्टर गनी साहब बहुत शुक्रिया जी और ये माशाल्लाह हकीकत है उन्होंने साबित किया है जी उन्होंने मेहनत ने साहब ने जी आज साढ़े काम आई ने आरफ अब्बासी साहब ने जी स्पेन तो तुहानू मुबारकबाद दे रहे ने जनाब जी बहुत शुक्रिया आरफ अब्बासी साहब अच्छा ए तुहाडी ए टोटल एवरेज जाफर भाई किन्नी हो गई है 7 दिन दी अकाउंट करनी है अच्छा किन्ने करन अपने मुकाबले सन दा थोड़ी जी डिटेल दियो तकरीबन 3:58 है अगर अपने टाइम पे देखें तो यहाँ पे अभी ये फील क्या कर रहा है 44 टेम्परेचर जो है अभी फील कर रहा है गर्मी कितनी है 200 आप अंदाज़ा लगा सकते हैं कि 4 बजे 44 टेम्परेचर है आज माशाल्लाह जी अपना लोहा मनवाया जी एक मरतबा फिर उस्ताद डॉक्टर गनी साहब के साहबजादों ने जनाब जाफर गनी साहब और उस्ताद हैदराबाद साहब ने माशाल्लाह बड़ी अच्छी आज परफॉर्मेंस की है इमरान भट्टू साहब है जी उस्ताद इमरान भट्टू साहब मुबारकबाद दे रहे हैं जी शुक्रिया भाई इमरान भट्टू साहब बहुत मेहरबानी शुक्रिया जनाब ਤੁਹਾਨੂੰ ਵੀ ਮੁਬਾਰਕ ਹੋਵੇ ਜੀ ਅੱਲਾ ਪਾਕ ਖੈਰ ਖੈਰੀਅਤ ਕਰੇ ਤੁਹਾਡਾ ਮੁਕਾਬਲਾ ਇਹਨਾਂ ਦਾ ਮੁਕਾਬਲਾ ਜਾਰੀ ਮੇਰੇ ਖਿਆਲ ਨਾਲ ਹਾਂਜੀ ਮੇਰਾ ਖਿਆਲ ਹੈ ਜਾਰੀ ਹੈ ਸਾਰੇ ਦੋਸਤਾਂ ਨੂੰ ਪੁੱਛੋ ਬਾਜ਼ੀ ਦੇ ਬਾਰੇ ਸ਼ੌਕ ਦੇ ਬਾਰੇ ਕਿਹਾ ਸਲਾਮ ਡਬਲ ਹੁੰਦੀਆਂ ਨੇ ਕੀ ਤੁਹਾਨੂੰ ਕੈਸਾ ਲੱਗਾ ਅੱਜ ਜੀ ਬਹੁਤ ਅੱਛਾ ਲੱਗਾ ਜੀ ਬੜੀ ਦੇਰ ਬਾਅਦ ਸਾਥ ਜੋ ਨਾ ਆਪਣਾ ਜਾਣ ਕੇ ਗਰਮੀਆਂ ਜਿਸ ਤਰ੍ਹਾਂ ਅੱਗੇ ਕਬੂਤਰ ਉੱਡਦੇ ਸੀਗੇ ਸਾਡੇ ਉੱਦਾਂ ਹੀ ਇਨਸ਼ਾਅੱਲਾ ਐਤਕੀ ਵੀ ਉੱਡੇ ਜੀ ਭਾਈ ਹੋਣਾ ਪੁੱਛੋ ਉਸਤਾਦ ਹੋ ਭਾਈ ਹੋਣਾ ਸ਼ਾਹ ਸਾਹਿਬ ਕੋਲ ਲੈ ਜੀ ਸ਼ਾਹ ਸਾਹਿਬ ਇਨਸ਼ਾਅੱਲਾ ਜੀ ਸਾਹਿਬ ਉਸਤਾਦ ਮੇਰੇ ਡਾਕਟਰ ਅਬਦਲ ਗਨੀ ਮਾਮੂ ਵੀ ਹੈ ਅਤੇ ਉਹਨਾਂ ਦੇ ਕਬੂਤਰ ਇਨਸ਼ਾਅੱਲਾ ਬਹੁਤ ਚੰਗੇ ਉਹਦੇ ਮਾਸ਼ਾਅੱਲਾ ਅੱਲਾ ਉਹਨਾਂ ਦੀ ਹਜਾਤੀ ਕਰੇ ਰੱਬ ਮਿਹਰਬਾਨੀ ਕਰੇ ਬੜੀ ਰਹਿਮਤ ਆ ਰਹੀ ਆ ਸਾਡੇ 'ਤੇ ਅੱਲਾ ਦਾ ਸਥਾਨ ਰੱਬ ਨੇ ਇੱਜ਼ਤ ਦਿੱਤੀ ਡਾਕਟਰ ਅਬਦੁਲ ਗਨੀ ਸਾਹਿਬ ਮਾਮੇ ਜਾਨ ਉਸਤਾਦ ਵੀ ਮੇਰੇ ਠੀਕ ਹੋ ਹਾਂਜੀ ਸਿਗਨਲ ਲਾਉਣਾ
नहीं जी अज कबूतर जिहड़ा 3-12 दे बैठा सी उह ते जिहड़ा 6 बैठा 6-17 ते उह बैठा गुड़िया नहीं उन्हां दा इक नहीं आया बस। हाँ जी मुबारक देनी पैनी उह अपने 21 घंटे 9 मिनट बाद जाणे आ भी जावे घर जाणगे। हाँ जी साडी कामयाबी जी सब तो ज़्यादा असीं कहांगे मेहनत और माशाल्लाह टीम वर्क का नतीजा जरा उस्ताद आसिफ साहब वरना वाले माशाल्लाह ग्रुप का एक हिस्सा ने साडे ग्रुप का सेहरा ने उन्हां दीआं दुआवां भी ने उन्हां दे मशवरे भी ने नाल माशाल्लाह साडे नाल ने दुआवां मशवरे मिलजुल के सब की एक टीम वर्क का नतीजा आया सारा जिन्ना भी रिजल्ट आया इस साल शुक्र अलहमदुलिल्लाह अल्लाह की ज़ात का बड़ा शुक्र है। और यह कुछ रिजल्ट से जोड़ा सा सब तो ज़्यादा टफ मुकाबला होया उस्ताद राय करामत साहब ही है बाकी जो बड़े चैलेंज मुकाबले से दूसरे घर जिस ननकाना च लगे से तो मुकाबला होया ही नहीं जो मुकाबला हो गया लेकिन जो मुकाबला पहले दिन तो सारे घंटे बोल के पढ़ के दसी पहला दिन जनाब उस्ताद राय करामत साहब 35 घंटे 40 मिनट सन 4 मिनट और उस्ताद डॉक्टर गनी साहब 45 घंटे 29 मिनट। दूसरा दिन जी माशाल्लाह बड़ी अच्छी परफॉर्मेंस दिखाई उस्ताद राय करामत साहब ने 62 घंटे 1 मिनट और उस्ताद डॉक्टर गनी साहब जी 55 घंटे पूरे और तीसरा दिन जी बने ने 47 घंटे 57 मिनट और इधर डॉक्टर गनी साहब के जी 51 घंटे 7 मिनट के बने 17 मिनट बने ने। चौथे दिन आ जाओ उस दिन बने ने राय करामत साहब के जी 35 घंटे 37 मिनट और डॉक्टर गनी साहब के जी 54 घंटे 1 मिनट और पंजवें दिन आ जाओ तो 56 घंटे 5 मिनट और इधर 33 घंटे 30 मिनट बने तीन कबूतर मिस हुए ने। छठा दिन आ जाओ 52 घंटे बने ने 15 मिनट और इधर माशाल्लाह बने ने 63 घंटे 38 मिनट। अज आखिरी दिन से दोस्तों 45 घंटे 26 मिनट ने उन्होंने 6 कबूतर 53 घंटे 19 मिनट ने अज के टोटल इस बाजी ने अगर कन्वर्ट किया जाए ना अगर लगी हो जी हैदर भाई माशाल्लाह जी हाँ जी हार लैके आने नहीं तो मैं लाइव चलती रहे उन्नी देर हैदर भाई तुसी किन्नू ज्यादा टफ अपना हरीफ समझिया से पिछले साल तैयारी अच्छी सी और अच्छी उड़दे आ रहे सी मुकाबला टफ होना सही और अज भी उन्होंने गेम तो उन्होंने अच्छी हुई है चार कबूतर अच्छे बैठे मुकाबले च अच्छा मुकाबला किया जी उन्होंने माशाल्लाह हार के भी खेल का हिस्सा
ਰਾਤੀ ਕਬੂਤਰ ਉਡਾਉਣ ਤੋਂ ਪਹਿਲੇ ਅਸੀਂ ਆਪਣਾ ਹਰ ਬੰਦਾ ਆਪਣੇ ਜੇਬ 'ਚ ਇੱਕ ਟਾਰਗੇਟ ਬਣਾਉਂਦਾ। ਅਸੀਂ ਟਾਰਗੇਟ ਸਾਡਾ ਇਹ ਸੀ ਕਿ 50 ਤੋਂ ਉੱਪਰ ਸਾਡੇ ਘੰਟੇ ਹੋਣ ਨਾ, 52 53 54 55 ਤੀਕਰ ਬਣਨ, 14 15 ਘੰਟੇ ਦੇ ਅੱਗੇ ਲੀਡ ਆ ਇਨਸ਼ਾਅੱਲਾ ਔਰ ਹੀ ਫੜ ਦੇ। ਇਸ ਹਿਸਾਬ ਨਾਲ ਕਬੂਤਰ ਕਰਕੇ ਛੱਡੋ, ਸਹੀ ਮਾਸ਼ਾ ਆਪਣੇ ਨੂੰ ਥੋੜ੍ਹੇ ਨਰਮ ਕਰਕੇ ਛੱਡੇ। ਅੱਛਾ ਅੱਛਾ, ਨਰਮ ਕੀਤੇ ਨੇ, ਨਰਮ ਕਰਕੇ ਛੱਡੇ ਅਸੀਂ ਵੀ ਕਬੂਤਰ ਜ਼ਾਇਆ ਕੋਈ ਨਾ ਹੋਵੇ, ਜਿੱਥੇ ਵੀ ਥੱਲੇ ਬਹਿ ਰਹੇ ਉੱਥੇ ਹੀ ਬਹਿ। ਇਹਨੂੰ ਤੰਗ ਨਾ ਕਰੋ ਤਾਂ ਕੋਈ ਜ਼ਾਇਆ ਵਿੱਚ ਹੋ ਸਕਦਾ, ਜ਼ਾਇਆ ਜੇ 4-5 ਐਂਡ ਦੇ 4-5 ਘੰਟੇ ਉਹਨੇ ਨਾਲ ਮਿਲਦੇ। ਜਿਹੜਾ 10 ਵਜੇ ਬੈਠਾ ਉਹਨੇ ਤਾਂ 5 ਘੰਟੇ ਲੈ ਕੇ ਆਉਣਾ ਨਾ ਜੀ, ਐਂਡ ਦੇ 1 ਘੰਟਾ ਬੜਾ ਜ਼ਰੂਰੀ ਹੁੰਦਾ, ਬਹੁਤ ਸਾਰੀਆਂ ਦੁਆਵਾਂ ਕੀਤੀਆਂ। ਮੈਂ ਕਹਿ ਰਿਹਾ ਜੀ ਕਿ ਸਾਰੇ ਮੇਰੇ ਭਰਾਵਾਂ ਦੀਆਂ ਦੁਆਵਾਂ ਨੇ, ਦੋਸਤਾਂ ਦੀਆਂ ਦੁਆਵਾਂ ਦਾ ਨਤੀਜਾ ਹੋਇਆ ਤੇ ਮਾਸ਼ਾਅੱਲਾ ਅੱਲਾਹ ਪਾਕ ਨੇ ਇੰਨੀ ਜ਼ਿਆਦਾ ਇੱਜ਼ਤ ਦਿੱਤੀ ਹੈ। ਔਰ ਛੱਤ ਵੀ ਫਸਟ ਟਾਈਮ ਹੈ ਸਾਲ ਦੀ, ਨਿਊ ਛੱਤ ਬਣ ਗਈ ਔਰ ਨਿਊ ਪਰਿੰਦੇ ਯੰਗ ਜਨਰੇਸ਼ਨ, ਟੋਟਲ ਇੱਕ ਵੀ ਪੁਰਾਣਾ ਕਬੂਤਰ ਬਾਜ਼ੀ 'ਚ ਸ਼ਾਮਿਲ ਨਹੀਂ। ਹਾਲਾਂਕਿ ਕਈ ਸਾਲਾਂ ਤੋਂ ਸਾਡੇ ਕੋਲ ਇੱਕ ਸੈੱਟ ਹੀ ਮੁਸਲਸਲ ਚੱਲਦਾ ਆ ਰਿਹਾ ਸੀ, ਇੱਕ ਸੈੱਟ ਹੀ ਹਰ ਸਾਲ ਅਸੀਂ ਬਾਜ਼ੀ 'ਚ ਜਾਂ ਕੱਪਾਂ 'ਚ ਪਾਉਂਦੇ ਪਏ ਸਾਂ। ਇਸ ਸਾਲ ਟੋਟਲ ਸੈੱਟ ਹੀ ਚੇਂਜ ਹੋ ਗਿਆ, ਟੋਟਲ ਨਿਊ ਕਬੂਤਰ ਸ਼ਾਮਿਲ ਹੋਏ। ਜਾਲ ਵੀ ਸਾਡੇ ਨੀਲੇ ਰੰਗ ਦੇ ਸੀ, ਹੁਣ ਜਾਲ ਵੀ ਪੀਲੇ ਰੰਗ ਦੇ ਹੋ ਗਏ, ਛੱਤ ਦੀ ਯਾਨੀ ਕਿ ਲੋਕੇਸ਼ਨ ਹੀ ਚੇਂਜ ਹੋ ਗਈ। ਪੁਰਾਣੇ ਕਬੂਤਰ ਜਿਹੜਾ ਵੀ ਉੱਡਿਆ ਉਹ ਦਿਲ ਹੀ ਨਹੀਂ ਲਾਇਆ, ਕੋਈ ਇੱਧਰ ਚਲਾਇਆ ਕੋਈ ਇੱਧਰ ਚਲਾਇਆ ਲਾਇਆ। ਸਹੀ, ਨਿਕਲਿਆ ਨੀ ਬੈਠ ਸਕਿਆ ਬਾਅਦ ਚ ਸ਼ਾਮ ਟਾਈਮ ਰੋਲੇ ਦੇ ਵਿੱਚ ਵੀ ਕੱਪ ਬਣਿਆ ਮਨਸੂਬਾ, ਉਹ ਇੱਕ ਬਾਹਤ ਕਬੂਤਰ ਪੁਰਾਣਾ ਸ਼ਾਮਿਲ ਸੀ। ਉਸ ਤੋਂ ਪਹਿਲੇ ਵਾਲੇ ਜਿੰਨੇ ਕਬੂਤਰ ਸਨ, ਲੱਖ ਕਬੂਤਰ 3-4 ਹਰ ਸਾਲ ਬਾਜ਼ੀ 'ਚ ਪੈਂਦੇ ਸੀ, ਉਹ ਵੀ ਬਾਜ਼ੀ 'ਚ ਨਹੀਂ ਪਏ ਸਰ, ਮਿਠਾਈ ਲੈਣ ਗਏ। ਮੁਹੰਮਦ ਅਸ਼ਰਫ ਸਾਹਿਬ ਨੇ ਜੀ, ਉਹਨਾਂ ਨੇ ਕਿਹਾ ਜੀ ਮੁਬਾਰਕ ਹੋ ਜੀ ਮੇਰੀ ਤਰਫ ਸੇ ਜੀ। ਮਾਸ਼ਾਅੱਲਾ ਜੀ, ਬਹੁਤ ਸਾਰੇ ਦੋਸਤ ਹਨ, ਤਕਰੀਬਨ 200 ਤੋਂ ਜ਼ਾਇਦ ਮੈਸੇਜ ਹੈ ਜਿਨ੍ਹਾਂ ਨੇ ਖਸੂਸਨ ਮੋਸਟਲੀ ਜਿਹੜੇ ਬਾਹਰ ਦੇ ਮੁਲਕਾਂ ਤੋਂ ਦੋਸਤ ਦੇਖ ਰਹੇ ਨੇ ਆਊਟ ਆਫ ਕੰਟਰੀ ਤੋਂ, ਉਹਨਾਂ ਨੂੰ ਮਾਸ਼ਾਅੱਲਾ ਅੱਜ ਸ਼ੌਕ ਦੇਖਣ ਨੂੰ ਮਿਲਿਆ। ਅੱਛਾ ਜਾਫਰ ਭਾਈ, ਸ਼ੌਕ ਦੇ ਲਿਹਾਜ਼ ਨਾਲ ਇੱਕ ਆਪਣਾ ਵਿਊ ਹੁੰਦਾ, ਪੁਆਇੰਟ ਆਫ ਵਿਊ, ਤੁਸੀਂ ਜ਼ਿਆਦਾ ਅੱਛਾ ਸ਼ੌਕ ਗਰਮੀ ਦਾ ਕਹਿੰਦੇ ਹੋ ਜਾਂ ਅੱਸੂ ਚੇਤਰ ਵਿਸਾਖ? ਸ਼ੌਕ ਮਲਕ ਸਾਹਿਬ ਅਸਲ ਗਰਮੀ ਦਾ ਹੀ ਹੈ, ਔਰ ਇਸ ਤਰ੍ਹਾਂ ਦੀ ਗਰਮੀ ਦਾ ਸ਼ੌਕ ਅੱਛਾ ਸ਼ੌਕ ਹੈ। ਅਸੀਂ ਸਮਝਦੇ ਹਾਂ ਸਾਡੇ ਵਾਲ ਸਾਹਿਬ ਦਾ ਜਿਹੜਾ ਪਿੱਛੇ ਜਿੰਨਾ ਵੀ ਰਿਕਾਰਡ ਹੈ ਨਾ ਆਪਣੇ ਹਰੀਫਾਂ ਨੂੰ ਵਨ ਸਾਈਡਡ ਹਰਾਉਣ ਦਾ, ਉਹ ਇਹ ਸੀਜ਼ਨ ਹੁੰਦਾ ਸੀ ਕਿਉਂਕਿ ਬਾਜ਼ੀਆਂ ਲੱਗਦੀਆਂ ਸੀ 5-5 ਜੇਠ ਤੋਂ ਬਾਅਦ ਦੀਆਂ, ਔਰ ਜੂਨ ਦਾ ਮਹੀਨਾ ਸਟਾਰਟ ਹੁੰਦਾ ਸੀ ਉਹਨਾਂ ਦਿਨਾਂ 'ਚ, ਅਤੇ ਜੂਨ 'ਚ ਸਖਤ ਗਰਮੀ ਹੁੰਦੀ ਹੈ, ਟੈਂਪਰੇਚਰ ਵੀ ਆਈ, ਔਰ ਇਸ ਵਜ੍ਹਾ ਤੋਂ ਮੇਰੇ ਵਾਲ ਸਾਹਿਬ ਦਾ ਹਮੇਸ਼ਾ ਹੀ ਰਿਜ਼ਲਟ ਬਹੁਤ ਜ਼ਿਆਦਾ ਅੱਛਾ ਹੁੰਦਾ ਸੀ। ਔਰ ਇਹ ਤੁਹਾਡੇ ਸਾਹਮਣੇ ਸਾਰੇ ਦੋਸਤਾਂ ਨੂੰ ਸਾਬਤ ਕਰਕੇ ਦਿਖਾਇਆ ਕਿ ਟੈਂਪਰੇਚਰ 'ਚ ਕਬੂਤਰ ਕਿਸ ਤਰ੍ਹਾਂ ਉੱਡਦੇ ਨੇ, ਉਹ ਕਿਸ ਤਰ੍ਹਾਂ ਵਾਪਸੀ ਕਰਦੇ ਨੇ। ਸਾਨੂੰ ਉਸ ਟਾਈਮ ਜ਼ਿਆਦਾ ਨੁਕਸਾਨ ਹੁੰਦਾ ਜਿਸ ਟਾਈਮ ਟੈਂਪਰੇਚਰ ਲੋਅ ਹੋ ਜਾਂਦਾ, ਕਬੂਤਰ ਅਕਸਰ ਬੈਠਦੇ ਨਹੀਂ ਹੈ ਅਤੇ ਰਾਤ ਰਹਿ ਜਾਂਦੇ ਨੇ, ਜਿਹਦੀ ਵਜ੍ਹਾ ਤੋਂ ਨੁਕਸਾਨ ਹੁੰਦਾ। ਹਲਕੇ ਟੈਂਪਰੇਚਰ 'ਤੇ ਹਰ ਕੋਈ ਉਡਾ ਹੀ ਲੈਂਦਾ, ਅਤੇ ਅਸਲ ਫਨ ਤੇਜ਼ ਟੈਂਪਰੇਚਰ ਉਡਾਉਣ ਦਾ। ਚੱਕਰ ਹੁੰਦਾ ਰਿਹਾ ਕਿ ਸਾਡੇ ਕਬੂਤਰ ਲੋਅ ਟੈਂਪਰੇਚਰ ਦੀ ਵਜ੍ਹਾ ਬਹਿੰਦੇ ਰਹੇ, ਰਾਤ ਦੇ ਗਿੱਜੇ ਨਹੀਂ ਸੀ ਹੁੰਦੇ, 3-4 ਕਬੂਤਰ ਨਹੀਂ ਸੀ ਬੈਠਦੇ, ਸਾਹਮਣੇ ਥੱਲੇ ਲੱਗੇ ਨਹੀਂ ਸੀ। ਔਰ ਫਿਰ ਰਾਤ ਰਹਿ ਕੇ ਦੂਸਰੇ ਦਿਨ ਬੈਠੇ ਵੀ ਆ, 3 ਰਾਤ ਰਹੇ, 3 ਦੂਸਰੇ ਦਿਨ ਬੈਠੇ ਆ, ਉਹਦੀ ਅਸੀਂ ਬਹਿੰਦਿਆਂ ਦੀ ਲਾਈਵ ਵੀਡੀਓ ਵੀ ਬਣਾਈ ਆ, ਦੋਸਤਾਂ ਨੇ ਵੀ ਦਿਖਾਇਆ ਬਹਿੰਦੇ ਕਬੂਤਰ, ਲੱਖੇ ਕਬੂਤਰ 3 ਰਾਤ ਰਹੇ ਸੀ, 3 ਲੋਕਾਂ ਨੂੰ ਦਿਖਾਏ ਵੀ ਅਸੀਂ। ਕਈ ਸੀਜ਼ਨ ਐਸੇ ਜਿਨ੍ਹਾਂ 'ਚ ਵੀਡੀਓ ਦਿੱਤੀ ਹੋਈ, ਸ਼ੇਅਰ ਕੀਤੀ ਹੋਈ ਲੋਕਾਂ ਨੂੰ। ਫਿਰ ਸੁਬਹ 4 ਵਜੇ ਤੋਂ ਸਾਹਮਣੇ ਕਬੂਤਰ ਫਿਰ ਰਹੇ, ਕਦੇ ਉੱਪਰ ਚਲੇ ਗਏ, ਸ਼ਾਮੀ 6 ਵਜੇ ਫਿਰ ਬੰਦ ਚਲੇ ਗਏ, 8 ਵਜੇ ਰਾਤੀ ਫਿਰ ਆ ਗਏ, ਜਾਲਾਂ ਨਾਲ ਜਨਾਬ ਛੇੜਾ ਲਗਾ ਰਹੇ, ਮੁੰਡੇ ਕੁੱਤਰ ਨੱਸ ਰਹੇ, ਕੁੱਤਰ ਨੱਸ ਰਹੇ, ਨਹੀਂ ਬੈਠ ਸਕਦੇ। ਹਾਲਾਂਕਿ ਪੰਜਾਬ ਵਾਲੇ ਕੱਪ 'ਚ ਜਿੱਤ ਰਹੇ ਸੀ, ਗਿਰਾਂ ਵਾਲੇ ਜਿੱਤ ਰਹੇ ਸੀ, ਮਖਾਣੇ ਵਾਲੇ ਵੀ ਜਿੱਤ ਰਹੇ,
ਥੱਲੇ ਚੱਲੋ ਸਾਰੇ ਕਿੱਥੇ ਲੱਗ ਗਏ ਅੱਬੂ ਜੀ ਆਨੇ ਆ जी दोस्तों अभी वो उस्ताद डॉक्टर गनी साहब से आपकी मुलाकात करवाते हैं। अभी हम उस्ताद डॉक्टर गनी साहब हैं नीचे, उनसे मुलाकात करवाते हैं और उनसे कुछ अहवाल गर्मी के बारे में कुछ जानने की कोशिश करते हैं। तो आइए दोस्तों उस्ताद डॉक्टर गनी साहब के पास रख के आयो, तो पानी पा दे। ये दोस्तों नीचे हजूमा आपको दिखा देता है शहरी, तो बहुत बड़ी तादाद में लोग यहाँ पे जमा हैं। और दोस्तों मैं आपको माशाल्लाह बताता चलूँ कि आज 48 जो मेरे साथ नए दोस्त टच हुए हैं उनको बताता चलूँ कि आज 47-48 टेम्परेचर, 48-47 टेम्परेचर था। अभी आपको अगर मैं बताता चलूँ तो अभी मैंने 5 मिनट पहले चेक किया, 44 टेम्परेचर है अभी। तो गर्मी की शिद्दत देखें और माशाल्लाह कबूतर फिर शाम को बैठ रहे हैं। जी दोस्तों माशाल्लाह यहाँ पे बुजुर्ग दोस्त सारे यहाँ पे जमा है शौक एंजॉय करने के लिए यहाँ पे आए हैं। और ये मेरे सामने दोस्तों मौजूद हैं जनाब फन्ने कबूतर परवरी जनाब उस्ताद डॉक्टर गनी साहब, माशाल्लाह मैं समझता हूँ कि किसी भी तारुफ के मोहताज नहीं है। आज दोस्तों गर्मी आई है और माशाल्लाह ये भी आज सामने सारी दुनिया के आ गए, तो कुछ सवाल भी करते हैं लेकिन पहले दोस्तों की तरफ थोड़ा सा कैमरा कर लें। अलहमदुल्ला इहदा भी जनाब साढ़े बजुर्गों का जनाब शौक होर बधे, इस तरह ही जनाब नामीनेट रही है सारे कपां दे विच, अल्लाह खैर रखे। अच्छा उस्ताद मोहतरम माशाल्लाह आज 48 टेम्परेचर आया, जो उस्ताद कहते यार इन्हों को कुछ जादू है कि जो गर्मी के कबूतर है शाम को बैठते हैं। कोई जादू नहीं काम तो नहीं ना बनता, इंसान उस्ताद होगा जरा दिमाग बहुत बरीक पतला सोच समझ बहुत रखता हो, परिंदे पूरा समझे कि परिंदा यह चीज मंगता है, अल्लाह पाक इज्जत देता है मालिक करता है, कमाल सिर्फ अपनी अकल का ही। बिल्कुल जी। अच्छा उस्ताद मतलब थोड़े कहने का मकसद है कि सब तो जी अहम चीज़ है परिंदे समझना, समझना ही बस गर्मी ਦੇ ਵਿੱਚ ਕੀ ਮੰਗਦਾ ਹੈ ਜਾਂ ਸਰਦੀ ਚ ਕੀ ਮੰਗਦਾ ਹੈ, ਇਹ ਨਹੀਂ ਤੁਸੀਂ ਚੇਤਰਾ ਨੁਸਖਾ ਨੂੰ ਦਿੱਤੀ ਬੈਠੇ ਹੋ, ਉਹਨੇ ਕੀ ਕਰਨਾ ਵਿਚਾਰਾ। ਬਿਲਕੁਲ ਜੀ।
ਕਿ ਹਰ ਦਿਨ ਦੀ ਨਵੀਂ ਤੋਂ ਨਵੀਂ ਗੇਮ ਹੈ। ਅੱਜ ਹੋਰ ਹੈ, ਸੁਬਹ ਨੂੰ ਹੋਰ ਹੈ, ਪਰਸੋਂ ਨੂੰ ਹੋਰ ਹੈ, ਇਹ ਦਿਨ ਵੀ ਬਦਲਦੇ ਰਹਿੰਦੇ ਨੇ, ਟੈਂਪਰੇਚਰ ਵੀ ਬਦਲਦਾ ਰਹਿੰਦਾ, ਹਵਾ ਦੀ ਨਵੀਂ ਦਾ ਸਾਰਾ ਸਾਲ ਜਿੰਨੀ ਨਵੀਂ ਹੋਣੀ ਹੈ ਨਾ, ਟੈਂਪਰੇਚਰ ਦਾ ਕੋਈ ਨਹੀਂ ਗਾ, ਨਵੀਂ ਦੇ ਮੁਤਾਬਕ ਕਬੂਤਰ ਹੋਣਾ ਸਹੀ। ਚਲੋ ਨਵੀਂ ਬਿਲਕੁਲ ਘੱਟ ਜਾਂਦੀ ਹੈ, ਗਲੇ ਕਬੂਤਰਾਂ ਦੇ ਬੰਦ ਹੋ ਜਾਂਦੇ ਆ, ਸਾਹ ਆਉਂਦਾ ਨਹੀਂ, ਉਸਦੇ ਵਿਚਾਰੇ ਮਰਦੇ ਨੇ। ਤੁਸੀਂ ਦੇਖ ਲਓ ਪਹਿਲੀ ਫੇਰੇ ਦੇ ਵਿੱਚ ਲੋਕਾਂ ਦੇ ਬੇਬਹਾ ਕਬੂਤਰ ਮਰੇ ਆ, ਬਿਲਕੁਲ ਇਸੇ ਤਰ੍ਹਾਂ ਸਾਰੇ, ਹਾਂਜੀ ਇਸੇ ਤਰ੍ਹਾਂ ਡਿੱਗੇ ਆ, ਕਿੰਨਾ ਕੁ ਪਾਣੀ ਨੇ ਤੁਰੇ, ਵਿਚਾਰੇ ਦੂਸਰੇ ਦੂਸਰੇ ਦਿਨ ਜਾ ਕੇ ਮਰੇ। ਉਹ ਸਾਡੇ ਜਿਹੜੇ ਉਸਤਾਦ ਹਜ਼ਰਾਤ ਭਰਾ ਨੇ ਮੇਰੇ ਤੋਂ ਬਹੁਤ ਲੋਕ ਕਾਬਲ ਆ, ਉਹ ਸਾਰਾ ਸਿਆਲ ਥਾਪੀਆਂ ਇਹੀ ਮਾਰਦੇ ਵੀ ਟੈਂਪਰੇਚਰ ਵਧੇ, ਟੈਂਪਰੇਚਰ ਵਧੇ, ਜਦੋਂ 40 ਆਉਂਦਾ ਲੱਤਾਂ ਕੰਬਣ ਲੱਗ ਪੈਂਦੀਆਂ, ਅਗਾਂਹ ਗੱਲ ਨਹੀਂ ਆਉਂਦੀ ਫਿਰ ਸਹੀ। ਹਾਂ ਸਾਰਾ ਸਿਆਲ ਫੁੜਕਾ ਮਾਰਨਗੇ, ਟੈਂਪਰੇਚਰ ਥੋੜ੍ਹਾ, ਕਦੀ 50 ਟੈਂਪਰੇਚਰ ਹੋਵੇ ਫਿਰ ਸਾਡਾ ਨੁਸਖਾ ਚੱਲਦਾ ਸਹੀ, ਕਈਆਂ ਲੋਕਾਂ ਦੇ 50 ਤੋਂ ਥੱਲੇ ਨੁਸਖਾ ਨਹੀਂ ਚੱਲਦਾ। ਬਾਕੀ ਅੱਲਾ ਪਾਕ ਦੀ ਦੇਣ ਹੈ ਬਰਕਰਦਾਰ, ਆਜ ਦੀ ਬੜੀ ਚੀਜ਼ ਹੈ, ਜਿਹੜਾ ਹੰਕਾਰਿਆ ਉਹ ਮਾਰਿਆ, ਬਿਲਕੁਲ ਅੱਲਾ ਦੀ ਦਾਤ ਪਾਕ ਨੂੰ ਆਜ ਦੀ ਬੜੀ ਪਸੰਦ ਹੈ, ਹਰ ਕਦਮ ਕਦਮ 'ਤੇ ਆਪਣਾ ਆਜ ਦੀ ਦਾ ਮੁਜ਼ਾਹਰਾ ਕਰੋ, ਕਦੀ ਫਜ਼ਾਰੇ ਦਾਤ ਪਾਕ ਨੂੰ ਨਾ ਭੁੱਲ ਕੇ, ਜਿੱਤ ਕੇ ਇਹ ਨਾ ਤਮਾਸ਼ਾ ਬਣਾ ਛੱਡੋ ਮੈਂ ਫਲਾਣੇ ਨੂੰ ਜਿੱਤਦਾ, ਜ਼ਿੰਦਗੀ 'ਚ ਮੈਂ ਕਿਸੇ ਨੂੰ ਅੱਜ ਤੱਕ ਕਿਹਾ ਹੀ ਨਹੀਂ ਮੈਂ ਜਾਤ ਦੇ ਨੂੰ ਮਿੱਟੇ ਜੇ ਲੋਕ ਆ ਜੀ, ਕਿਸੇ ਨਾਲ ਦਿਲ ਦੀ ਜ਼ਿਆਦਤੀ ਨਹੀਂ ਕੀਤੀ, ਗਲਤ ਬਾਜੀ ਨਹੀਂ ਲਾਈ, ਫਿਰ ਵੀ ਲੋਕ ਸਾਨੂੰ ਨਹੀਂ ਜੀਣ ਦਿੰਦੇ, ਸਾਡੇ ਤੋਂ ਦੇਖੋ ਕਿੱਡਾ ਵੱਡਾ ਬਤਾਸ ਲਾਤਾ ਜੀ, ਕਬੂਤਰ ਥੱਲੇ ਉਡਾਉਂਦੇ, ਹਾਂਜੀ ਪਹਿਲਾਂ ਉਹਨਾਂ ਕਿਹਾ ਸਾਡੇ ਕੋਲ ਨਿਆਂ ਲੈ ਲਓ, ਅਸੀਂ ਤਾਂ ਇਸ ਚੀਜ਼ ਨੂੰ ਪਸੰਦ ਹੀ ਨਹੀਂ ਕਰਦੇ, ਹੁਣ ਵੀ ਉਹ ਨਹੀਂ ਉੱਡੇ ਤੇ ਹੁਣ ਅੱਗੇ ਨੂੰ ਜ਼ਿਆਦਾ ਚੰਗੇ ਨਹੀਂ ਉੱਡੇ, ਚੰਗੇ ਨਹੀਂ ਉੱਡੇ, ਬਿਲਕੁਲ ਇਸੇ ਤਰ੍ਹਾਂ ਹੀ ਸਾਡਾ ਉਹਨਾਂ ਨੁਕਸਾਨ ਹੀ ਕੀਤਾ, ਨੁਕਸਾਨ ਕੀਤਾ, ਨੀਵੇਂ ਨੀਵੇਂ ਫਿਰਦੇ ਸਨ ਦੋ ਕਬੂਤਰ ਨਾਲ ਸਹੀ, ਯਾਦ ਨਾ ਥੱਲੇ ਹੋਰ ਪੱਲੇ ਵੱਡੇ ਇੱਕ ਵਾਰੀ ਹੋ ਜਾਂਦੇ ਨਾ ਲਗਵਾਈ ਹਾਰ ਪੜਦੇ, ਇਹ ਦੋਸਤ ਅਭੀ ਜੀ ਸੈਲੀਬ੍ਰੇਸ਼ਨ ਜਾਰੀ ਹੈ ਜੀ, ਮਾਸ਼ਾਅੱਲਾ ਇੱਕ ਦੋ ਤਸਵੀਰਾਂ ਜਾਫਰ ਦੇ ਮੋਬਾਈਲ ਤੋਂ ਬਣਾ ਲਾ, ਜੀ ਸਲੀਮ ਭਾਈ ਮੈਂ ਦੇ ਰਹਾ ਹਾਂ ਜਨਾਬ ਆਪਕਾ ਸਲਾਮ ਜੀ। ਅੱਛਾ ਸਲੀਮ ਸਾਹਿਬ ਕਮਾਲੀਆ ਤੋਂ ਨੇ, ਤੁਹਾਨੂੰ ਸਲਾਮ ਵੀ ਦੇ ਰਹੇ ਨੇ ਤੇ ਜਨਾਬ ਮੁਬਾਰਕਬਾਦ ਵੀ ਦੇ ਰਹੇ ਨੇ ਜੀ, ਥੋੜਾ ਪਿੱਛੇ ਹੋ ਗਏ ਤਸਵੀਰਾਂ ਖੈਰ ਮਾਰੇ ਜਾਫਰ ਭਾਈ ਸਲੀਮ ਭਾਈ ਨੇ ਤੇਰਾ ਹੱਥ ਹਿਲਾ ਦਿਓ ਅੱਛਾ ਮਾਸ਼ਾਅੱਲਾ ਉਸਤਾਦ ਮੋਹਤਰਮ ਮਾਸ਼ਾਅੱਲਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜੀ, ਮੇਰਾ ਖਿਆਲ ਕੋਈ 200 ਤੋਂ 300 ਤੋਂ ਆਦਮੀ ਹੈ ਜਿਹੜਾ ਜਿਹਨਾਂ ਮੁਸਲਸਲ ਮੋਸਟਲੀ ਲੋਕ ਜਿਹੜੇ ਬੈਰੂਨੇ ਮੁਲਕ ਤੋਂ ਨੇ ਜਿਹਨਾਂ ਤੁਹਾਨੂੰ ਮੁਬਾਰਕਬਾਦ ਦਿੱਤੀ ਹੈ ਅਤੇ ਬਹੁਤ ਸਾਰੇ ਦੋਸਤ ਹਨ, ਅੱਗੇ ਜਾਫਰ ਭਾਈ ਨੇ ਕਾਫੀ ਸਾਰਿਆਂ ਦੇ ਜਵਾਬ ਵੀ ਦਿੱਤੇ ਨੇ, ਉਹਨਾਂ ਜਿਹਨਾਂ ਮੁਬਾਰਕਬਾਦ ਦਿੱਤੀਆਂ ਅਤੇ ਤੁਹਾਡੇ ਵਾਸਤੇ ਬੜੇ ਅੱਛੇ ਦੁਆਗੋ ਸਨ ਜਿਹਨਾਂ ਦੁਆਵਾਂ ਕੀਤੀਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ ਜੀ? ਉਹਨਾਂ ਲੋਕਾਂ ਦਾ ਮੈਂ ਬਹੁਤ ਮਸ਼ਹੂਰ ਹਾਂ ਜੀ, ਉਹਨਾਂ ਦੀਆਂ ਦੁਆਵਾਂ ਨਾਲ ਹੀ ਅਸੀਂ ਜਿੱਤੇ ਹਾਂ, ਮੇਰੇ ਕੋਲ ਕੁਛ ਨਹੀਂ ਗਾ, ਮੈਂ ਤਾਂ ਇੱਕ ਬੜਾ ਨਾਚੀਰ ਜਿਹਾ ਇਨਸਾਨ ਹਾਂ, ਅੱਲਾਹ ਪਾਕ ਕਬੂਲ ਕਰ ਲਏ ਤੁਹਾਡੀ ਰਹਿਮਤ ਹੈ, ਮੇਰੀ ਮੇਰੇ ਹਜ਼ੂਰ ਦੇ ਸਦਕੇ ਸਾਰੀ ਬਾਤ ਬਣੀ ਹੈ, ਬਿਲਕੁਲ ਸਰਕਾਰ ਮਦੀਨਾ ਦਾ ਸਦਕਾ ਹੈ, ਮੇਰੇ ਕੋਲ ਕੋਈ ਚੀਜ਼ ਨਹੀਂ ਗਈ, ਮੈਂ ਤਾਂ ਬੜਾ ਆਦਤ ਜਿਹਾ ਬੰਦਾ ਵਾਂ, ਅੱਲਾਹ ਪਾਕ ਕਬੂਲ ਕਰ ਲਏ ਉਹਦੀ ਰਹਿਮਤ ਹੈ, ਕੁਝ ਮੇਰੇ ਦੋਸਤ ਜਿੰਨੇ ਆ ਬਾਪ ਦੁਆਵਾਂ ਕਰਨ ਵਾਲੇ, ਉਹਨਾਂ ਦੀਆਂ ਦੁਆਵਾਂ ਮੇਰੇ ਫੈਲ ਹੋਇਆ ਸਹੀ, ਹਾਂ ਕੋਈ ਮੇਰੇ ਨੁਸਖਿਆਂ 'ਚ ਕੁਛ ਨਹੀਂ ਰੱਖਿਆ,
अच्छा मोहम्मद इरफान बाजवा साहब ने जी स्पेशली उन्होंने जी मुबारकबाद दी है जी तुहानू माशाल्लाह। अच्छा उस्ताद मोहतरम माशाल्लाह अज दी गल हो रही थी तो तुहाडे मैनूं ना दो शागिर्द जिहड़े ने ना खुसूसी तौर ते माशाल्लाह तुहाडी एक बड़ी लड़ी है मेरे को अंदाजे मुताबिक जिला शेखपुरा जनरल ननकाना साहब च सब तो ज्यादा शागिर्द भी तुहाडे ने तुहाडी पार्टी माशाल्लाह दो शागिर्द जिहड़े ने ना तुहाडे मैनूं एक फौरी इस टाइम मेरे ज़हन च आए ने एक जनाब उस्ताद आसिफ साहब वरनाले एक उस्ताद नज़ीर साहब कोट अब्दुल्ला माशाल्लाह एक एक पंजाब चैंपियन होए ने और एक माशाल्लाह जिला शेखपुरा चैंपियन होए ने गर्मी दे विच इन्हां दे बारे की कहना चाहोगे। क्या बात है जी मेरे बच्चे बहुत काबिल ने शागिर्दां वाली गल को नहीं मैं तैनूं अपने बच्चे समझना जी अज भी वो लोग मेरे बहुत ताबेदार ने मेरे को आए हुए सारा दिन मेरे पैर घुटते रहे जिन्हों को मैं चले गया तां अज भी इन्हां दर्शन के बावजूद भी सारा दिन मेरी खिदमत करते रहे केरे मुबारक नूं तकदे रहिंदे आ सारा दिन वेंदे रहिंदे बैठ के और मैनूं अपने बच्चों नाल भी ज़्यादा प्यार है और मेरे नाल इन्ना प्यार करते जिवें अपने सके वालद नाल लोक करदे माशाल्लाह अपनी मंजिल नूं ना पाया जी मेहनत करके आसफ साहब ने बड़ी खिदमत की है 20 साल टुरे और उस बाद फिर उन्होंने उस्तादी पग दी नज़ीर साहब का भी यो काम से कोट अब्दुल मालिक तो नंगे पैर ही इतने आता रहा है नी फिर उन्होंने भी पग दी फिर उस्तादी पग बहुत काबिल बड़ा अजीम बच्चा है जी माशाल्लाह अल्लाह पाक उन्होंने रंग लावे माशाल्लाह। नईम अहसन साहब ने जर्मनी तो तुम मुबारकबाद दे रहे हैं मुबारक जी बड़ी मेहरबानी सुहेल साहब ने जी वो भी तुम मुबारकबाद दे रहे हैं माशाल्लाह बहुत सारी मुबारक दी हैं। अच्छा जो उस्ताद नज़ीर साहब ने तुहाडे तो कितों की शागिर्दी दे विच ने तकरीबन अरसा 22 साल हो गए 25 साल उदों थले रखे होंदे सी जिहड़े जदों मेरे को आउण लगे सही कई बार तो मैं इन्होंने मोड़ दिता रहा डॉक्टर साहब चले गए ने इतने हैं नहीं अच्छा फिर बेचारे मुड़ जाना फिर तीसरी दफा फिर मेरी इन्होंने मुलाकात फिर हुई बंद दस ये ही ने अच्छा अच्छा तो मैं इन्होंने मोड़ दिता रहा अच्छा अच्छा बेचारे ने आना नंगे पैर वापस चले जाने फिर तो हूँ तो देखो जी साडा घर का फर्ज ने दोवें बच्चे आसफ है वो बीवी है मेरी बेटी है इंशाल्लाह बड़ा प्यार है नज़ीर साहब वो बेटी मेरी बेटी है बड़ा प्यार है उन्होंने बच्चों नाल खानदान घरेलू कोई पर्दा नहीं कोई गल नहीं बात नहीं। अच्छा उस्ताद मोहतरम माशाल्लाह एक पार्टी है तुहाडे ना पूरे पंजाब दे पूरे दुनिया दे लाखों दे वजह तो भी तुहाडा मुतारफ है। अच्छा तुसी अपनी पार्टी नूं की पैगाम देना चाहोगे जिहड़े अपने तुहाडे शागिर्द ने उन्हां नूं की पैगाम देना चाहोगे? पैगाम यही है कि इमानदारी नाल शौक करो किसी ना कोई ज्यादती ना करो वेखो ना जो हम फैसला जरा हो शेखपुर इन्होंने लोगों ने कहा कि अल्लाह फैसला करे अल्लाह पाक ने फैसला किया जब उन्हें आप ही अल्लाह से फैसला सुटिया अल्लाह फैसला करता है नी मैं तो यही कहंगा कभी कोई कोई बेईमानी वाली गेम जी है मैं उन्होंने पसंद नहीं करता जी ना सारी जिंदगी मैं की ना मैं पसंद कर तकबर गुरूर मैं ये बड़ा खिलाफ हाँ मेहनत करो जानवर सांभो कोशिश करो अल्लाह तुम्हें फतह देगा। बिल्कुल जी माशाल्लाह बिल्कुल जी जी उस्ताद हैदर अब्बास साहब माशाल्लाह कबूतरबाजी तो अलावा किड़ी किड़ी गल्लां ने जिहड़ियां तुहाडे अज जिंदगी दे विच यानी कि लागे बैठे ते डरदे आ किड़ी किड़ी गल्लां ने जिहड़ियां तुसीं सिखियां ने इन्हां दी शख्सियत तो जो भी जीते जीत का सारा करड इन्हां दे सिर इन्हां दीआं दुआवां सब तो मेन इन्हां दीआं दुआवां दा सिला ही वालदां दीआं दुआवां बहुत बड़ी बरकत होंदी अल्लाह पाक ने बड़ी इज्जत दित्ती
माशाल्लाह बहुत अच्छी गल जी भाईजन तुहानू अज दा शौक इन्हां दा 7 दिन दी बाजी कैसा लगा जी बहुत मजा आया जी इंजॉय कबूतर डट साहब ये डा सकते ने सही माशाल्लाह जी ਤੁਸੀਂ ਦੇਖਿਆ ਬੜਾ ਅੱਛਾ ਰਿਜ਼ਲਟ ਆਇਆ ਮਾਸ਼ਾਅੱਲਾ ਜੀ ਜੀ ਜ਼ਿਆਦ ਭਾਈ ਜਰਾ ਤੁਸੀਂ ਵੀ ਸਾਹਮਣੇ ਆ ਜਾਓ ਜੀ ਮਾਸ਼ਾਅੱਲਾ ਜੀ ਐ ਸਾਡੇ ਸ਼ਬੀਰ ਦੇ ਰਫੀਕ ਬਣ ਸਾਹਿਬ ਅੱਛਾ ਜੀ ਜਿਹੜਾ ਕਿ ਕਾਪੇ ਹੋਇਆ ਉਹ ਵਨਡੇ ਫਸਟ ਪੋਜੀਸ਼ਨ ਆਈ ਇਹਨਾਂ ਦੀ ਨਨਕਾਣਾ ਸਾਹਿਬ ਦਾ ਸਹੀ ਮਾਸ਼ਾਅੱਲਾ ਜੀ ਐ ਸਾਡੀਆਂ ਬਾਣੀ ਦਾ ਨਾ ਅੱਗੇ ਵੀ ਆ ਰੜੀ ਹਰ ਸਾਲ अच्छा उस्ताद मोहतरम शबाज मलिक साहब ने सांगले तो ਤੁਹਾਨੂੰ ਖੁਸ਼ੂਸੀ ਮੁਬਾਰਕਬਾਦ ਦੇ ਰਹੇ ਨੇ ਇੱਕ ਆਕਬ ਸਾਹਿਬ ਨੇ ਬੰਗਲਾਦੇਸ਼ ਤੋਂ ਉਹਨਾਂ ਕਿਹਾ ਜੀ ਖੁਸ਼ੂਸੀ ਬਾਕੀ ਤਾਂ ਮੈਸੇਜ ਕਰਨ ਦੇ ਨੇ ਲੇਕਿਨ ਉਹਨਾਂ ਨੇ ਕਿਹਾ ਜੀ ਖੁਸ਼ੂਸੀ ਮੁਬਾਰਕਬਾਦ ਦੇ ਜੀ ਬੰਗਲਾਦੇਸ਼ ਤੋਂ ਮਾਸ਼ਾਅੱਲਾ ਅੱਛਾ ਉਸਤਾਦ ਮੋਹਤਰਮ ਫਨੇ ਕਬੂਤਰ ਪਰਵਰੀ ਹੁਣ ਮਾਸ਼ਾਅੱਲਾ ਦੁਨੀਆਂ ਦੇ ਵਿੱਚ ਵੀ ਫੈਲ ਰਿਹਾ ਅਤੇ ਅਸੀਂ ਸਾਨੂੰ ਇਹ ਕਿਹੜਾ ਸਾਨੂੰ ਕਿਸ ਤਰ੍ਹਾਂ ਸਾਨੂੰ ਇਹਨੂੰ ਆਈਨਾ ਜਿਹੜਾ ਸਾਨੂੰ ਦਿਖਾਉਣਾ ਚਾਹੀਦਾ ਦੋਸਤਾਂ ਨੂੰ ਜਿਹੜਾ ਜਿਹਦੀ ਵਜ੍ਹਾ ਤੋਂ ਲੋਕ ਇਹਦੀ ਤਰਫ ਅੱਛੇ ਸ਼ੌਕ ਦੀ ਤਰਫ ਮਾਇਲ ਹੋਣ ਦੇਖੋ ਜੀ ਨਫ਼ਰਤ ਲੋਕਾਂ ਨੂੰ ਉਦੋਂ ਹੁੰਦੀ ਹੈ ਜਦੋਂ ਲੜਾਈ ਝਗੜਾ ਕਰਦੇ ਝਗੜਾ ਫਸਾਦ ਕਬੂਤਰਬਾਜ਼ੀ ਕਬੂਤਰਾਂ ਨੂੰ ਬਦਨਾਮ ਕਰਨ ਦਾ ਰੋਕਿਆ ਲੋਕ ਫਿਰ ਉਹਨਾਂ ਦੇ ਵਾਲਦਿਆਂ ਜਿਹੜੇ ਉਹ ਸ਼ੌਕ ਕਰਨ ਨਹੀਂ ਦਿੰਦੇ ਉਹਨੇ ਪਰਾਂ ਦਫ਼ਾ ਕਰ ਉਹਨਾਂ ਨੂੰ ਵਿੱਚ ਉਹ ਝਗੜਨ ਦੀ ਕਿਹੜੀ ਲੋੜ ਹੈ ਜ਼ਿਆਦਾ ਲੋਕ ਅਸਲ ਝਗੜੇ ਦੇ ਝਗੜੇ ਨੂੰ ਜ਼ਿਆਦਾ ਪਸੰਦ ਕਰਦੇ ਆ ਸ਼ੌਕ ਇੱਕ ਐਸਾ ਹੈ ਇਹਨਾਂ ਲੋਕਾਂ ਸਾਰਿਆਂ ਮੈਨੂੰ ਦੇਖਿਆ ਮੈਂ ਅੰਦਰੋਂ ਬਾਹਰ ਉਦੋਂ ਨਿਕਲਿਆ ਜਦੋਂ ਹਾਰ ਜਿੱਤ ਹੋ ਗਈ ਸਾਡਾ ਕੋਈ ਜੀ ਕਿਤੇ ਨਹੀਂ ਦੌੜਦਾ ਨਹੀਂ ਭੱਜਦਾ ਨਹੀਂ ਕਿੱਸਾ ਨਹੀਂ ਇਲਜ਼ਾਮ ਸਾਡੇ 'ਤੇ ਉਨਾ ਹੀ ਲੋਕ ਲਾ ਦਿੰਦੇ ਨੇ ਉਹ ਫਲਾਣਾ ਕਬੂਤਰ ਉੱਡ ਗਿਆ ਜੀ ਉਹ ਦੋ ਉੱਡ ਗਏ ਜੀ ਆਪ ਭਾਵੇਂ ਪੱਲਿਆਂ ਦੇ ਪੱਲੇ ਮਾਰੀ ਜਾਣ ਲੇਕਿਨ ਸਾਡੇ 'ਤੇ ਹਿੱਟ ਜ਼ਰੂਰ ਲੋਕਾਂ ਕਰਨੀ ਹੁੰਦੀ ਅਸੀਂ ਕਿਸੇ ਦਾ ਕਬੂਤਰ ਉਡਾ ਕੇ ਖੁਸ਼ ਹੀ ਨਹੀਂ ਜੇ ਆਪਣੇ ਸਾਡਿਆਂ ਨੂੰ ਖਰਾਬ ਕਰਨਾ ਛੱਤਰੀ ਵਾਲੇ ਜਿਹੜੇ ਕਬੂਤਰ ਆ ਇਹ ਤਾਂ ਸਾਡਿਆਂ ਦੀਆਂ ਬੇੜੀਆਂ ਮਿਲਦੇ ਨੇ ਸਾਨੂੰ ਸਾਡੇ ਤਾਂ ਬਹਿਣ ਲੱਗਾ ਸੀ ਵੇਖੋ ਜੀ ਉਹਨਾਂ ਨੇ ਭਾਈ ਹੋਣਾ ਲਾਇਆ ਸੀ ਮਾਸ਼ਾਅੱਲਾ ਬਹੁਤ ਸੋਹਣਾ ਅਸੀਂ ਨਿਭਾਇਆ ਮਿੰਨਤਾਂ ਕੀਤੀਆਂ ਤੱਲੇ ਕੀਤੇ ਵੀ ਨਾ ਵੀ ਯਾਰ ਤੁਸੀਂ ਸਾਨੂੰ ਇਹ 4 ਦਿਨ ਸ਼ੌਕ ਕਰ ਲਿਆ ਤੋ ਹੈ ਜੀ ਇਹਨੇ ਪਾਬੰਦੀ ਨਾਲ ਸਾਨੂੰ ਕੀਤਾ ਯਾਰ ਸਾਨੂੰ ਦੇਣੀ ਕੋਫਤ ਦਿੱਤੀ ਆ ਪਰੇਸ਼ਾਨੀ ਤੇ ਪਰੇਸ਼ਾਨ ਸਾਨੂੰ ਕੀਤਾ ਇਹਨਾਂ ਲੋਕਾਂ ਨੇ ਅਸੀਂ ਕਿਸੇ ਨਾਲ ਝਗੜਾ ਨਹੀਂ ਕਰਦੇ ਪਰੇਸ਼ਾਨ ਨਹੀਂ ਕਿਸੇ ਨੂੰ ਕਰਦੇ ਜੋ ਮਰਜ਼ੀ ਕੋ ਕਰੀਏ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਅੱਲਾ ਜਾਣੇ ਸਾਡੇ ਮੁਕੱਦਰ ਐਸੇ ਆ ਕੀ ਗੱਲ ਹੈ ਸ਼ਰਾਫਤ ਦਾ ਵਧਾ ਸਾਨੂੰ ਇਹ ਨਹੀਂ ਸਮਝ ਲੱਗ ਸਕੀ ਨਾ ਅਸੀਂ ਕਿਸੇ ਝਗੜਾ ਪਸਾਰ ਨੂੰ ਪਸੰਦ ਕਰਦੇ ਹਾਂ ਨਾ ਬੇਈਮਾਨੀ ਨੂੰ ਪਸੰਦ ਕਰਦੇ ਹਾਂ ਰਾਏ ਸ਼ੌਕਤ ਸਾਹਿਬ ਮੇਰੇ ਭਾਈ ਹਨ ਅੱਲਾ ਪਾਕ ਉਹਨਾਂ ਨੂੰ ਜਵਾਰੇ ਰਹਿਮਤ ਦੀ ਜਗ੍ਹਾ ਦੇ ਸਾਡੀਆਂ ਬਾਰੀਆਂ ਉੱਡਦੀਆਂ ਸੀ ਕਬੂਤਰ ਡਿੱਗ ਵੀ ਪੈਣੇ ਫੜ ਕੇ ਦੋ ਦੋ ਘੰਟੇ ਬਾਅਦ ਦੱਸ ਦੇਣਾ ਡਾਕਟਰ ਸਾਹਿਬ ਜਾਓ ਆਪਣਾ ਬੰਦਾ ਭੇਜ ਦਿਓ ਆ ਕਬੂਤਰ ਸਾਡਾ ਡਿੱਗ ਪਿਆ ਫਸ ਲਿਆ ਮੇਰਾ ਵੀ ਉਹ ਹਿਸਾਬ ਹੁੰਦਾ ਸੀ ਆਖਣਾ ਨਾ ਬਈ ਮੁਨਸਿਬ ਜਿਹੜੇ ਮੁਬਾਰਕ ਹੋਵੇ ਜਾਓ ਬਈ ਕਬੂਤਰ ਸਾਡਾ ਸਾਡੇ ਕੋਲ ਆ ਗਿਆ ਬੜਾ ਤੁਹਾਨੂੰ ਮੁਬਾਰਕ ਹੋਵੇ ਹੈ ਨਾ ਮਾਸ਼ਾਅੱਲਾ ਜ਼ਿੰਦਗੀ ਦੇ ਵਿੱਚ ਕੋਈ ਐਸੀ ਬਾਜ਼ੀ ਨਹੀਂ ਖੇਡੀ ਜਿਹਦੇ 'ਚ ਕੋਈ ਰੱਫੜ ਜਾਂ ਫਸਾਦ ਹੋਵੇ ਸਹੀ ਮਾਸ਼ਾਅੱਲਾ ਬੜੀ ਅੱਛੀ ਗੱਲ ਵੇਖੋ ਨਾ ਰਾਏ ਸ਼ੌਕਤ ਸਾਹਿਬ ਮਰਹੂਮ ਅੱਲਾਹ ਤਾਲਾ ਕੀ ਬਾਤ ਜੀ ਜਨਤਾ 'ਚ ਉਹਨਾਂ ਦਾ ਘਰ ਕਰੇ ਮਾਸ਼ਾਅੱਲਾ ਅੱਜ ਵੀ ਆਪਣੀਆਂ ਯਾਦਾਂ ਜਿਹੜੀਆਂ ਅੱਛੇ ਜਿਹੜੇ ਕੰਮ ਕੀਤੇ ਨੇ ਉਹ ਸਾਡੇ ਵਿੱਚ ਛੱਡ ਗਏ ਨੇ ਸਾਡਾ ਜੀ ਪਿਆਰ ਵੀ ਬੜਾ ਸੀ ਬਹੁਤ ਅੱਛਾ ਇਨਸਾਨ ਸੀ ਉਹਦਾ ਸਾਨੂੰ ਉਹਨਾਂ ਦੀ ਫੌਜ ਹੋਣ ਦਾ ਸਾਨੂੰ ਬੜੀ ਤਕਲੀਫ ਹੋਈ ਅਗਾਂਹ ਉਹਨਾਂ ਦੇ ਬੱਚੇ ਨੇ ਅੱਲਾ ਪਾਕ ਉਹਨਾਂ ਨੂੰ ਹੋਰ ਦਰਜਾਤ ਬੁਲੰਦ ਕਰੇ ਬਹੁਤ ਕਾਬਲ ਨੇ ਉਹ ਹਾਫਿਜ਼ ਸਾਹਿਬ ਉਹਨਾਂ ਦੇ ਬੱਚੇ ਸਾਡੇ ਅੱਜ ਵੀ ਬੜੇ ਤਾਬੇਦਾਰ ਨੇ ਮਾਸ਼ਾਅੱਲਾ ਜੀ ਜਿੱਥੇ ਮਿਲਦੇ ਨੇ ਸਾਡੀ ਬਹੁਤ ਇੱਜ਼ਤ ਕਰਦੇ ਨੇ ਹਨੇ ਸਹੀ ਅੱਛਾ ਜੇਲਮ ਤੋਂ ਨੇ ਜਵਾਬ ਸਾਹਿਬ ਕਾਲਾ ਗੁਜਰਾਂ ਤੋਂ ਹਾਂਜੀ ਉਹਨਾਂ ਨੇ ਜਨਾਬ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਉਹਨਾਂ ਕਹਿੰਦੇ ਸਪੈਸ਼ਲ ਬਹੁਤ ਬਹੁਤ ਹਾਂਜੀ ਉਹਨਾਂ ਨੂੰ ਤੁਹਾਨੂੰ ਮੁਬਾਰਕ ਬਾਈ ਮੇਰਾ ਵੀ ਮਾਸ਼ਾਅੱਲਾ ਜੀ ਬਹੁਤ ਮਜ਼ਾ ਆਇਆ ਜੀ ਉਸਤਾਦ ਮੋਹਤਰਮ ਤੁਹਾਡੇ ਸ਼ੌਕ ਦਾ ਅੱਲਾਹ ਤਾਲਾ ਨੇ ਫਿਰ ਇੱਕ ਵਾਰੀ ਤੁਹਾਨੂੰ ਮੁਕਾਮ 'ਤੇ ਉਹਦੀ ਰਹਿਮਤ ਹੈ ਜੀ ਬਸ ਸਾਨੂੰ ਇਹ ਰੋਜ਼ ਫਿਰ ਮਿਲਿਆ ਇਹ ਜ਼ਾਤ ਪਾਤ ਦੀ ਰਹਿਮਤ ਹੈ ਖਾਸ ਨਿਗਾਹ ਹੈ ਇਹ ਸਿਰਫ ਤੁਹਾਡੇ ਦੋਸਤਾਂ ਦੇ ਸਿਰ ਸਿਰ ਹੈ ਬਿਲਕੁਲ ਜੀ ਸਾਡੇ ਕੋਲ ਕੁਝ ਨਹੀਂ ਗਾ ਸਾਡੇ ਕੋਲ ਆਰਜ਼ੀ ਆਰਜ਼ੀ ਹੈ ਜੋ ਮੇਰੇ ਹਜ਼ੂਰ ਨੇ ਫਰਮਾਇਆ ਕਿ ਆਰਜ਼ੀ ਵਿੱਚ ਸਾਰੀ ਗੱਲ ਬਿਲਕੁਲ ਜੀ
ਜੀ ਆਜ਼ਾਦ ਭਾਈ ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਦੀ ਜਿੱਤ? ਪਹਿਲੇ ਜੀ ਸਾਡੇ ਸਵਾਦਾਂ ਨੂੰ ਬਹੁਤ ਬਹੁਤ ਮੁਬਾਰਕ ਹੈ, ਅੱਲਾਹ ਤਾਲਾ ਨੇ ਤੁਸੀਂ ਰਹਿਮਤ ਕੀਤੀ ਸਾਨੂੰ ਜਿੱਤਣਾ ਨਵਾਜ਼ਿਆ। ਉਸ ਤੋਂ ਬਾਅਦ ਆਪਣੇ ਸਾਰੇ ਗਰੁੱਪ ਨੂੰ, ਗਰੁੱਪ ਤੋਂ ਇਲਾਵਾ ਜਿਹੜੇ ਲੋਕ ਸਾਨੂੰ ਚਾਹਣ ਵਾਲੇ ਉਹਨਾਂ ਨੂੰ, ਸਾਰਿਆਂ ਨੂੰ ਮੁਬਾਰਕਬਾਦ। ਬਹੁਤ ਅੱਛਾ ਸ਼ੌਕ ਹੋਇਆ, ਬੜੇ ਅੱਛੇ ਪਿੰਡੇ ਹੁੰਦੇ ਨੇ ਸਾਰੇ, ਖਾਲ ਪੀਣ ਨਾਲ ਵੀ ਅੱਛਾ ਸ਼ੌਕ ਹੋਇਆ ਅਤੇ ਬੜਾ ਮਜ਼ਾ ਆਇਆ। ਟੈਂਪਰੇਚਰ ਵੀ ਅੱਛਾ ਸੀ, ਕਬੂਤਰ ਵੀ ਅੱਛੇ ਉੜੇ ਨੇ। ਇਹ ਕੋਈ ਸ਼ੌਕ ਦੇ ਵਿੱਚ ਹੁੰਦਾ, ਕਬੂਤਰ ਅੱਛੇ ਉੜ ਜਾਣ ਇਨਸਾਨ ਖੁਸ਼ ਹੋ ਜਾਂਦਾ, ਵੇਖਣ ਨੂੰ ਸ਼ੌਕ ਅੱਛਾ ਮਿਲ ਜਾਂਦਾ। ਇਹ ਸ਼ੌਕ ਦੇ ਵਿੱਚ ਹੋਰ ਸ਼ੌਕ 'ਚ ਕੀ ਲੈਣਾ ਇਨਸਾਨ। ਮਾਸ਼ਾਅੱਲਾ ਜੀ। ਅੱਛਾ ਅਜ਼ਾਦ ਭਾਈ, ਜਦੋਂ ਤੁਸੀਂ ਸ਼ਾਗਿਰਦ ਹੋਏ, ਕਿਹੜੀ ਗੱਲ, ਕਿਹੜੀ ਸ਼ਖਸੀਅਤ, ਕਿਹੜੀ ਤੁਹਾਨੂੰ ਅੱਛੀ ਲੱਗੀ ਸੀ ਉਸਤਾਦ ਮੁਹਤਰਮ ਉਹਨਾਂ ਦੀ ਜਦੋਂ ਤੁਸੀਂ 2000 ਦੇ ਵਿੱਚ ਚਾਚੂ ਸ਼ਾਗਿਰਦ ਹੋਏ ਸਨ ਅਜ਼ਾਦ? ਅੱਛਾ, ਅੱਜ ਤੋਂ ਤਕਰੀਬਨ 21-22 ਸਾਲ ਪਹਿਲਾਂ। 22 ਸਾਲ ਪਹਿਲਾਂ ਮੈਂ ਉਦੋਂ ਛੋਟਾ ਸੀ। ਉਸ ਵਕਤ ਡਾਕਟਰ ਸਾਹਿਬ ਨੇ ਪਹਿਲੀ ਦਫ਼ਾ ਬਾਜ਼ੀ ਉਡਾਈ ਸੀ, ਸੇਠ ਸ਼ਵਾਗ ਹੁੰਦਾ ਸੀ, ਅੱਲਾਹ ਤਾਲਾ ਨੂੰ ਜਨਮ ਨਸੀਬ ਕਰੇ, ਉੱਥੇ ਫਰੂਕਾਬਾਦ ਦੇ ਅੰਦਰ ਸਾਡੇ ਉੱਥੇ ਸਾਹਿਬ ਦਾ ਠੇਕੇਦਾਰ ਸੀ, ਉਹਨਾਂ ਬਾਜ਼ੀਆਂ ਲੱਗਦੀਆਂ ਸੀ। 9-10 ਵਜੇ ਉਹ ਹਰ ਜਾਂਦੇ ਹੁੰਦੇ ਸੀ, ਸੇਠ ਸਾਹਿਬ ਜਿਹੜੇ ਨਾ ਸਾਹਿਬ ਕੋਲ, ਕਿਸੇ ਨੇ ਦੱਸਿਆ ਉਸਤਾਦ ਹੋਣਾਂ ਦਾ, ਫਿਰ ਉਸਤਾਦ ਹੋਰੀ ਉੱਥੇ ਚਲੇ ਗਏ, ਉਹਨਾਂ ਦੀ ਗੇਮ ਕੀਤੀ ਭਾਈ ਬਾਸਰੀ ਸਾਹਿਬ ਨਾਲ, ਉਸਤਾਦ ਹੋਰੀ ਸਨ। ਅਤੇ ਡਾਕਟਰ ਸਾਹਿਬ ਨੇ ਸਭ ਤੋਂ ਮੇਨ ਜਿਹੜੀ ਵੱਡੀ ਚੀਜ਼ ਉਸਤਾਦ ਹੋਣਾ, ਜਿਹੜੇ ਕਬੂਤਰ ਨੂੰ ਕਿਹਾ ਨਾ ਕਿ ਇਸ ਕਬੂਤਰ ਨੇ ਜਿੱਤ ਕੇ ਬਹਿਣਾ ਅਤੇ ਕਿੰਨੇ ਵਜੇ ਜਿੱਤ ਕੇ ਬਹਿਣਾ, ਉਹ ਜਿੱਤ ਕੇ ਬਹਿਣਾ। ਅੱਛਾ, ਨਾਲ ਟਾਈਮ ਵੀ ਹੈ, ਟਾਈਮ ਵੀ ਦੱਸਿਆ ਅਤੇ ਕਬੂਤਰ ਵੀ ਦੱਸਿਆ ਕਿ ਇਸ ਕਬੂਤਰ ਨੇ ਜਿੱਤ ਕੇ ਬਹਿਣਾ। ਮਾਸ਼ਾਅੱਲਾ, ਬਾਕੀ ਕਾਬਲ ਨੇ ਜੀ ਉਦੋਂ ਦੇ, ਅੱਲਾਹ ਤਾਲਾ ਜਦੋਂ ਦੇ ਅਸੀਂ ਇਹਨਾਂ ਦੇ ਲੜ ਲੱਗੇ ਹਾਂ ਅਤੇ ਸ਼ੁਕਰ ਅਲਹਮਦੁਲਿਲਾ ਅਸੀਂ ਫਰੂਕਾਬਾਦ 'ਚ ਕਾਫੀ ਦਫ਼ਾ ਚੈਂਪੀਅਨ ਹਾਂ, ਸ਼ੇਖਪੁਰਾ ਅਸੀਂ ਇੱਕ ਦਫ਼ਾ ਇੰਟਰ ਹੋਏ ਹਾਂ ਅਸੀਂ ਚੈਂਪੀਅਨਾਂ ਦੇ ਵਿੱਚ। ਉਸ ਤੋਂ ਬਾਅਦ ਫਰੂਕਾਬਾਦ 'ਚ ਕੋਈ ਅਣਗਿਣਤੀ ਤਕਰੀਬਨ 8-10 ਦਫ਼ਾ ਅਸੀਂ 20 ਸਾਲ ਦੇ ਅੰਦਰ ਅੰਦਰ ਕੋਈ 10-15 ਦਫ਼ਾ ਅਸੀਂ ਚੈਂਪੀਅਨ ਹਾਂ ਫਸਟ ਪੋਜੀਸ਼ਨ 'ਤੇ, ਬਾਕੀ ਦੂਸਰਾ ਤੀਸਰਾ ਇਨਾਮ ਜਿਹੜੇ ਨੇ ਉਹ ਕਾਫੀ ਨੇ। ਉਸ ਤੋਂ ਬਾਅਦ ਕੋਈ ਵੀ ਹਰੀਫ ਸਾਨੂੰ ਅੱਜ ਤੱਕ 20-22 ਸਾਲ ਤੋਂ ਜਦੋਂ ਦੇ ਅਸੀਂ ਉਸਤਾਦ ਹੋਣ ਦੇ ਲੜ ਲੱਗੇ, ਕੋਈ ਹਰੀਫ ਐਸਾ ਨਹੀਂ ਜਿਹੜੀ ਸਾਡੀ ਮੇਨ ਛੱਤ ਤੋਂ ਸਾਨੂੰ ਅੱਜ ਤੱਕ ਹਰਾ ਸਕਿਆ ਹੋਵੇ। ਸਹੀ, 20-22 ਸਾਲ ਦੇ ਅੰਦਰ ਜਦੋਂ ਦੇ ਅਸੀਂ ਉਸਤਾਦ ਹੋਣ ਦੇ ਲੜ ਲੱਗੇ। ਮਾਸ਼ਾਅੱਲਾ, ਬੜੀ ਅੱਛੀ ਗੱਲ ਹੈ, ਬੜੀ ਅੱਛੀ। ਜ਼ਿਲ੍ਹਾ ਸ਼ੇਖਪੁਰੇ ਦੇ ਵਿੱਚ, ਜ਼ਿਲ੍ਹਾ ਸ਼ੇਖਪੁਰਾ ਹਟ ਕੇ ਜਿੱਥੇ ਤੱਕ ਅਸੀਂ ਸ਼ੋਅ ਕੀਤਾ, ਜਿਸ ਸ਼ਹਿਰ ਤੱਕ ਵੀ ਕੀਤਾ, ਸਾਨੂੰ ਅੱਜ ਤੱਕ ਕਿਸੇ ਨੇ ਹਰਾਇਆ ਨਹੀਂ। ਮਾਸ਼ਾਅੱਲਾ, ਬਹੁਤ ਅੱਛੀ ਗੱਲ, 22 ਸਾਲ ਤੋਂ ਕਿਸੇ ਇੱਕ ਬੰਦੇ ਨੇ ਸਾਨੂੰ ਨਹੀਂ ਹਰਾਇਆ। ਕੱਪਾਂ 'ਚ ਅਸੀਂ ਫਸਟ ਪੋਜੀਸ਼ਨ ਕਾਫੀ ਦਫ਼ਾ ਲਈ ਹੈ, ਸੈਕਿੰਡ ਥਰਡ ਵੀ ਖੇਡ ਅੱਛੀ ਦਫ਼ਾ ਅੱਛੀ ਕਾਫੀ ਦਫ਼ਾ ਲਈ ਹੈ। ਬੜਾ ਮਿਹਰਬਾਨੀ ਹੈ, ਸਾਰੀ ਸਵਾਦਾਂ ਦੀ ਮਿਹਰਬਾਨੀ ਹੈ, ਇਹਨਾਂ ਦੀਆਂ ਮਿਹਰਬਾਨੀਆਂ ਨੇ ਜਿੱਥੇ ਅਸੀਂ ਇਸ ਜਗ੍ਹਾ ਤੱਕ ਪਹੁੰਚ ਗਏ। ਅਸੀਂ ਅੱਜ ਵੀ ਇਹਨਾਂ ਦੇ ਤਾਬੇਦਾਰ ਹਾਂ, ਇਹਨਾਂ ਦੇ ਬੱਚਿਆਂ ਦੇ ਵੀ ਤਾਬੇਦਾਰ ਹਾਂ, ਸਾਰੀ ਜ਼ਿੰਦਗੀ ਅਸੀਂ ਇਹਨਾਂ ਦੇ ਤਾਬੇਦਾਰ ਰਵਾਂਗੇ। ਮਾਸ਼ਾਅੱਲਾ, ਅੱਲਾਹ ਤਾਲਾ ਇਹਨਾਂ ਨੂੰ ਸਿਹਤ ਵਾਲੀ ਲੰਬੀ ਜ਼ਿੰਦਗੀ ਦੇ, ਸਾਡਾ ਹਮੇਸ਼ਾ ਸਾਡੇ ਸਿਰ 'ਤੇ ਕਾਇਮ ਰੱਖੇ, ਬਸ ਦੁਆ ਕਰਦੇ ਆ ਕਰਨ, ਅੱਲਾਹ ਤਾਲਾ ਬਿਹਤਰੀ ਕਰੇਗਾ। ਦੁਬਾਰਾ 2 ਸਾਲ ਤੋਂ ਛੱਤ ਵਾਇੰਡ ਅਪ ਕੀਤੀ ਸੀ, ਤੁਸੀਂ ਉੱਥੇ ਗਏ ਹੋ, ਹਾਂਜੀ, ਦੁਬਾਰਾ ਅੱਜ ਅੱਲਾਹ ਖਿਆਲ ਕਰੇ ਰੈਡੀ ਹੋ ਗਈ ਹੈ, ਅਗਲਾ ਸਾਲ ਇਨਸ਼ਾਅੱਲਾ ਦੁਬਾਰਾ ਦੁਆ ਲੈਣ ਵਾਸਤੇ ਆਏ ਆ। ਤੁਸੀਂ ਅੱਜ ਦੁਬਾਰਾ ਤੋਂ ਸ਼ੌਕ ਜਿਹੜਾ ਨਾ 2 ਸਾਲ ਤੋਂ ਬਾਅਦ ਜਾਰੀ ਕਰ ਰਹੇ ਹਾਂ, ਅੱਲਾਹ ਤਾਲਾ ਕਾਮਯਾਬ ਰਹੇ, ਅੱਗੇ ਤੋਂ ਜ਼ਿਆਦਾ ਕੋਸ਼ਿਸ਼ ਕਰਾਂਗੇ ਅੱਛਾ ਸ਼ੌਕ ਹੋਵੇ, ਰੈਗੂਲਰ ਸ਼ੌਕ। ਸਾਡੇ ਉਸਤਾਦ ਨੇ ਅੱਛਾ ਨਾਂ ਅਸੀਂ ਵੀ ਆਪਣੇ ਉਸਤਾਦਾਂ ਦਾ ਰੋਸ਼ਨ ਕਰ ਸਕੀਏ, ਬਸ ਇਹੀ ਹੈ ਜ਼ਿੰਦਗੀ ਦੀ ਤਮੰਨਾ ਜੀ, ਬਾਕੀ ਦੁਨੀਆਦਾਰੀ ਤਾਂ ਚੱਲਦੀ ਪਈ। ਮਾਸ਼ਾਅੱਲਾ ਜੀ। ਜੀ ਭਾਅ ਜਾਨ, ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਦੀ ਜਿੱਤ ਦੇ ਬਾਰੇ? ਜੀ ਮੈਂ ਡਾਕਟਰ ਸਾਹਿਬ ਦੇ, ਮੇਰੇ ਅੰਕਲ ਵੀ ਨੇ, ਅਤੇ ਇਹਨਾਂ ਸਾਰੇ ਸ਼ਾਗਿਰਦਾਂ ਨੂੰ ਜਿਹੜਾ ਮੁਬਾਰਕਬਾਦ ਪੇਸ਼ ਕਰਨਾ, ਖਾਸ ਤੌਰ 'ਤੇ ਜਿਹੜਾ ਡਾਕਟਰ ਅਬਦੁਲ ਗਨੀ ਸਾਹਿਬ ਅੰਕਲ, ਅਤੇ ਆਪਣਾ ਜਿਹੜਾ ਹੈਦਰਾਬਾਦ ਸਾਹਿਬ ਰਾਣਾ ਸੁਹੇਲ ਸਾਹਿਬ ਜਿਹੜਾ, ਅੱਜ ਸੁਹੇਲ ਭਾਈ ਨਹੀਂ ਦਿਸਦੇ ਪਏ। ਕਾਫੀ ਲੰਮਾ ਚੌੜਾ ਪਿਆ, 2 ਦਿਨ ਤੱਕ ਸ਼ਾਇਦ ਚਲੇ ਜੇ, ਜ਼ਿਆਦਾ ਤਾਂ ਅੱਜ ਗਰਮੀ ਦੇ ਲਿਹਾਜ਼ ਨਾਲ ਲੱਗਦਾ ਕਿ 1 ਦਿਨ ਹੀ ਫੈਸਲਾ ਹੋ ਜਾਏਗਾ। ਅਬਦੁੱਲਾ ਸਹੀ, ਸ਼ੌਕ ਜਨਾਬ ਉਸਤਾਦ ਡਾਕਟਰ ਗਨੀ ਸਾਹਿਬ ਕਾ। ਮਾਸ਼ਾਅੱਲਾ, ਜੈਸੇ ਗਰਮੀ ਆਈ, 45
ਜੀ ਮਲਕ ਜੀ ਹਾਂਜੀ ਕੀ ਹਾਲ ਹੈ ਘਰ ਵਾਲੇ ਲੇਟ ਹੋ ਗਏ ਕਿਸ ਨੂੰ ਅਸੀਂ ਕੀ ਕਹਿਣਾ ਜੀ ਜੀ ਅਲਹਮਦੁਲਿਲਾ ਕਾਸ਼ ਭਾਈ ਸੁਣਾਓ ਮਾਸ਼ਾਅੱਲਾ ਜੀ ਬਹੁਤ ਬਹੁਤ ਮੁਬਾਰਕ ਹੋਵੇ ਜੀ ਅੱਜ ਤੁਹਾਡੀਆਂ ਦੁਆਵਾਂ ਅੱਜ ਬਹੁਤ ਖੁਸ਼ੀ ਹੋਈ ਜੀ ਮੁਬਾਰਕ ਹੋਵੇ ਜੀ ਮੇਰੇ ਲਈ ਬਹੁਤ ਬਹੁਤ ਤੇ ਤੁਹਾਨੂੰ ਮਲਕ ਜੀ ਸਾਡੇ ਵੱਲੋਂ ਸਦਾ ਦਾ ਬਿਲਕੁਲ ਜੀ ਖੁਸ਼ੀ ਟਾਈਮ ਕੱਢ ਕੇ ਵੀ ਆਏ ਜੀ ਸਾਡੇ ਕੋਲ ਬਹੁਤ ਜੀ ਇਹਨਾਂ ਦੀਆਂ ਬੜੀਆਂ ਮਿਹਰਬਾਨੀਆਂ ਬੜੇ ਇਧਰ ਮਾਰੇ ਪੁੱਤਰਾਂ ਵਾਲਾ ਸਾਹਿਬ ਸਾਡਾ ਕੀਤਾ ਹਾਂਜੀ ਕੋਈ ਇਹ ਨਹੀਂ ਕਿ ਵੀ ਇਹ ਆਪਣੇ ਛਡਾਇਤ ਬਾਹਰ ਪੈਰੇ ਦਾ ਬੜਾ ਸਾਡਾ ਪਿਆਰ ਕੀਤਾ अच्छा माशाल्लाह जी कुछ जीत के बारे की कहना चाहोगे तुसी थोड़ा बारे जी माशाल्लाह इन्हां दी मेहनत बहुत ज्यादा की थी इन्होंने इस दफा तो भाई हैदराबाद भी आ गए और खसूसी मेहनत हो गई ज्यादा बढ़ गई तो एक बंदा मैं उन्होंने बड़ा गिना गा वह भी बड़े नसीब वाला इन्होंने मिले मुंडा जहीर जिहड़ा मोल इन्होंने नवा रखा जहीर भाई इधर आओ यार इस बंदे दे कदम आए ने बहुत चेंज आ गया करम वाला बंदा भाई खसूसी बंदा अच्छा तुहाडे शागिर्द ने वसीम भट्ट साहब मुबारकबाद दे रहे कदे ते मैसेज करी जांदे ने ते मैं ध्यान नहीं कीता भट्ट साहब तुहानू बहुत बहुत मुबारक भाई ये था दोस्तों जी शौक माशाल्लाह मैं आगे भी बता रहा था कि जैसे ही गर्मी आई उस्ताद भी वैसे ही सामने आ गए तो 45 से जैसे टेम्परेचर गया माशाल्लाह अहमद चौहान साहब माशाल्लाह अल्लाह उनकी हयाती करे बहुत अच्छा रिजल्ट उन्होंने अच्छा दिखाया है लेकिन उससे भी अच्छा रिजल्ट जनाब उस्ताद डॉक्टर गनी साहब ने दिखाया है माशाल्लाह जैसा नाम पाया था आज माशाल्लाह देखा भी है कि गर्मी आई है और कबूतर फिर पिछले टाइम आज भी कबूतर माशाल्लाह शाम के वक्त ही बैठे हैं बहुत मज़ा आया दोस्तों कबूतरबाजी का तो दोस्तों यही होती है कबूतरबाजी अक्सर उस्ताद बने आज कल बने ज़्यादा मोस्टली मेरे जैसे उस्ताद बने हैं क्योंकि खुद भी मैं इनमें से हूँ तो यूट्यूब से कह लें या फेसबुक से कह लें कि जो उस्ताद ने बताया लोन मिर्चें बता दी वो यूट्यूब वाले ने तो उस तरह वो मिला लेकिन वो इसमें कुछ ये होता है कि उस्ताद की खिदमत बहुत ज़रूरी है जैसे उस्ताद मोहतरम ने बताया कि जो इनके शागिर्द हैं वो जिस तरह इनकी खिदमत करते हैं माशाल्लाह उन्होंने उसी तरह सिला भी पाया आज माशाल्लाह जी वो पाकिस्तान के सेहरे कह लें पाकिस्तान के चेहरा कह लें वो माशाल्लाह आज बने हुए हैं तो यही वजह है तो दोस्तों मैं दोस्तों से भी मेरी गुजारिश यही है कि उस्ताद की इज़्ज़त करें तो उस्ताद जी की इज्जत करेंगे तो शायद को दुआ मिलेगी अक्सर ये होता है कि दोस्तों मैं आपको बताता हूँ कि दवाई हर किसी के पास होती है हर डॉक्टर के पास वही दवाई होती है लेकिन किसी के पास दुआ होती है जो काम करती है तो यही वजह है कि दोस्तों हमेशा दुआ वाले के पास जाया करें जिनके पास दुआएं होती हैं तो इसी के साथ दोस्तों मुझे इजाज़त दीजिए इंशाल्लाह फिर आपकी खिदमत में दोबारा किसी चैंपियनशिप से हाजिर होंगे तब तक के मुझे और शहरी को इजाज़त दीजिए फिनिश जी जनाब तुहानू कैसा शौक लगा तुहानू बड़ा ही लुत्फ आया सानू सुनदे सी बचपन च मगर अज असीं अपनी अखां नाल भी देखे पिछले टाइम बैठते असीं अपनी अखां नाल देखे ने बड़ी खुशी हुई बहुत ही मज़ा लिया से सारे जिन्हें भी दोस्त ने जिन्हें भी मुखालफ पीन ने वो सोचन से मजबूर हो जाते सन कि इन्ने बजे असी कबूतर किस तरह सखी बिठावे बुला के कहते सन कि सखी इन्ने बजे असी किन्ने बजे इस तरह किस तरह कबूतर बिठावे बड़ी खुशी हुई है जी उस्ताद उन्होंने बड़ा ही अच्छा रिजल्ट दिता जी माशाल्लाह मशहूर है जी जी बेहतर हो गया हैदर भाई तुहानू ना हमजा कुरैशी साहब ने बहुत मुबारकबाद दे रहे हैं इधर आ
ਸਾਡੀ ਟੀਮ ਦੇ ਸਾਰੇ ਦੋਸਤਾਂ ਨੇ ਮੇਰੇ ਨੂੰ ਬਹੁਤ ਬਹੁਤ ਮੁਬਾਰਕ ਸਮਾਨ ਭਾਈ ਹਮਜ਼ਾ ਭਾਈ ਵੀਰ ਭਾਈ ਬੋਲਾ ਕਾਮਰਾ ਔਰ ਤੂੰ ਬੋਲੀ ਨਾ ਬਸ ਔਰ ਦੂਸਰੇ ਜਿਤਨੇ ਵੀ ਦੋਸਤ ਆ ਭਰਾ ਬੈ ਕੀ ਹੋ ਗਈ ਇੱਕ ਮਿੰਟ ਆ ਇੱਕ ਕਰਾਮਾ ਸੁਬਾਨੀ ਸਾਹਿਬ ਨੇ ਜੀ ਉਹ ਵੀ ਮੁਬਾਰਕਬਾਦ ਦੇ ਰਹੇ ਨੇ ਜਨਾਬ ਮਾਸ਼ਾਅੱਲਾ ਜੀ ਜੀ ਹਾਂਜੀ ਸ਼ਹਿਜ਼ਾਦਾ ਜੀ ਸੁਣਾਓ ਮਾਸ਼ਾਅੱਲਾ ਤੁਹਾਡੀ ਮਿਹਨਤ ਅਸਲ ਜਿਹੜੀ ਹੁੰਦੀ ਨਾ ਨੌਜਵਾਨ ਲੜਕੇ ਇਹਨਾਂ ਦੀ ਮਿਹਨਤ ਜ਼ਿਆਦਾ ਹੁੰਦੀ ਹੈ ਕਿਉਂਕਿ ਅਸਲ ਇਹਨਾਂ ਨੇ ਕਬੂਤਰਾਂ ਨੂੰ ਦੇਖਣਾ ਹੁੰਦਾ ਹੈ ਮਾਸ਼ਾਅੱਲਾ ਤੁਹਾਡੀ ਬੜੀ ਮਿਹਨਤ ਰਹੀ ਹੈ ਮਾਸ਼ਾਅੱਲਾ ਅੱਛਾ ਕਿੰਨੇ ਵਜੇ ਸਵੇਰੇ ਉੱਠਦੇ ਹੁੰਦੇ ਸੀ ਚਾਰ ਵਜੇ ਸਹੀ ਤੇ ਰਾਤ ਨੂੰ ਸੌਂਦੇ ਕਿੰਨੇ ਵਜੇ ਹੁੰਦੇ ਸੀ ਦਸ ਗਿਆਰਾਂ ਵਜੇ ਯਾਨੀ ਕਿ ਸੋਣਾ ਸਿਰਫ ਪੰਜ ਛੇ ਘੰਟੇ ਬਸ ਉਹ ਵੀ ਕਬੂਤਰਾਂ ਨੂੰ ਕਦੇ ਜੇ ਕੋਈ ਨਹੀਂ ਸਿੱਧਾ ਹੋਇਆ ਤਾਂ ਉਹਨੂੰ ਵੀ ਰਾਤ ਦੇਖਦੇ ਰਹਿਣਾ ਮਾਸ਼ਾਅੱਲਾ ਜੀ ਕਬੂਤਰ ਸਾਡੇ ਪੁੱਠੇ ਹੁੰਦੇ ਹੀ ਨਹੀਂ ਬੱਚੇ ਜਿਹੜੇ ਬੜੀ ਮਿਹਨਤ ਕਰਦੇ ਤਿੰਨ ਵਜੇ ਰਾਤ ਨੂੰ ਉੱਠਦੇ ਨੇ ਚਾਰ ਵਜੇ ਫਿਰ ਇਹਨਾਂ ਨੇ ਪਾਣੀ ਸ਼ਾਣੀ ਦੇ ਕੇ ਆਪਣਾ ਫਾਰਗ ਹੋ ਗਿਆ ਪੰਜ ਵਜੇ ਮੁੜ ਕੇ ਝੱਲੀ ਮਾਰਨੀ ਹੁੰਦੀ ਫਿਰ ਇਹਨਾਂ ਮੁਨਸਬ ਨੂੰ ਛੱਡਣ ਜਾਣਾ ਮੋਟਰਸਾਈਕਲ ਤੇ ਫਿਰ ਘਰ ਵਾਪਸ ਆਉਣਾ ਬੜੀ ਮਿਹਨਤ ਕੀਤੀ ਜੀ ਇਹਨਾਂ ਬੱਚਿਆਂ ਨੇ ਅੱਲਾਹ ਪਾਕ ਨੇ ਉਹਦਾ ਸਿਲਾ ਦਿੱਤਾ ਬਿਲਕੁਲ ਜੀ ਇਹਨਾਂ ਬੱਚਿਆਂ ਦੀਆਂ ਦੁਆਵਾਂ ਨਾਲ ਮਾਸ਼ਾਅੱਲਾ ਜੀ ਦੋਸਤੋ ਇਸੀ ਕੇ ਸਾਥ ਮੁਝੇ ਇਜਾਜ਼ਤ ਦੀਜੀਏ ਮੁਝੇ ਔਰ ਸ਼ਹਿਰੀ ਕੋ ਇਜਾਜ਼ਤ ਦੀਜੀਏ ਆਪਣੀ ਦੁਆ ਮੇਂ ਯਾਦ ਰੱਖੇ ਇਨਸ਼ਾਅੱਲਾ ਫਿਰ ਆਪਕੀ ਖਿਦਮਤ ਮੇਂ ਦੁਬਾਰਾ ਚੈਂਪੀਅਨ ਸ਼ਾਸਤਰ ਕਿਸੇ ਸੇ ਹਾਜ਼ਰ ਹੋਤੇ ਹੈ ਅੱਲਾਹ ਹਾਫਿਜ਼।